ਤੁਹਾਡੇ ਵਿੱਚ ਇਹੋ ਜਿਹੀ ਕਾਬਲੀਅਤ ਤੇ ਇਹੋ ਜਿਹੀ ਲਾਈਟ ਹੁੰਦੀ ਹੈ ਜਿਹੜੀ ਆਲੇ ਦੁਆਲੇ ਦੇ ਲੋਕਾਂ ਨੂੰ ਤੰਗ ਕਰ ਰਹੀ ਹੁੰਦੀ ਹੈ। ਇੱਕ ਵਾਰ ਮੇਰੇ ਕਰੀਅਰ ਦੇ ਵਿੱਚ ਇਹੋ ਜਿਹਾ ਮੋੜ ਆਇਆ ਕਿ ਮੇਰੇ ਆਲੇ ਦੁਆਲੇ ਸਿਰਫ ਇਹੋ ਜਿਹੇ ਲੋਕ ਸੀ ਜੋ ਮੈਨੂੰ ਸਿਰਫ ਇਹ ਮਹਿਸੂਸ ਕਰਾ ਰਹੇ ਸੀ ਆਈ ਐਮ ਨਾਟ ਵਰਥ ਇਟ। ਮੈਂ ਸੱਚੀ ਆਪਣੇ ਆਪ ਨੂੰ ਪਛਾਣਨਾ ਹੀ ਬੰਦ ਕਰ ਦਿੱਤਾ। 75% ਔਰਤਾਂ ਨੂੰ ਲੱਗਦਾ ਆ ਕਿ ਅਸੀਂ ਜਿੱਥੇ ਹੈਗੇ ਆ ਮੇਬੀ ਵੀ ਡੋਨਟ ਡਿਜ਼ਰਵ ਟੂ। ਇੱਕ ਕੁੜੀ ਵਾਸਤੇ ਨਾ ਸਿਰਫ ਪੇਰੈਂਟਸ ਤਾਂ ਇਹੀ ਕਹਿ ਦੇਣਾ ਕਿ ਸਾਨੂੰ ਤੇਰੇ ਤੇ ਭਰੋਸਾ ਹੈ, ਹਾਂਜੀ ਤੂੰ ਜੋ ਕਰਨਾ ਚਾਹੁੰਦੀ ਹੈ ਕਰ, ਅਸੀਂ ਤੇਰੇ ਨਾਲ ਆ, ਬਹੁਤ ਵੱਡੀ ਗੱਲ। ਆਪਾਂ ਆਪਣੀ ਮਾਵਾਂ ਨੂੰ ਦੇਖਿਆ ਕਿ ਉਹ ਆਪਣਾ ਦਰਦ ਲੁਕੋ ਕੇ ਜੋ ਵੀ ਉਹਨਾਂ ਦੀਆਂ ਰਿਸਪੌਂਸਿਬਿਲਿਟੀਜ਼ ਨੇ ਉਹ ਨਿਭਾਉਂਦੀਆਂ ਨੇ। ਆਪਣੇ ਆਪ ਨੂੰ ਪੁੱਛਣਾ ਭੁੱਲ ਜਾਂਦੇ ਆ ਕਿ ਤੂੰ ਠੀਕ ਹੈ, ਤੈਨੂੰ ਕਿਸ ਚੀਜ਼ ਦੀ ਲੋੜ ਹੈ। ਉਹ ਬੱਚਿਆਂ ਵਾਸਤੇ ਸੁਪਨੇ ਨਹੀਂ, ਉਹ ਹਸਬੈਂਡ ਵਾਸਤੇ ਸੁਪਨੇ ਨਹੀਂ, ਉਹ ਮਾਂ-ਬਾਪ ਵਾਸਤੇ ਸੁਪਨੇ ਨਹੀਂ, ਤੇਰੇ ਕੀ ਸੁਪਨੇ। ਇਹੋ ਜਿਹੀਆਂ ਬਹੁਤ ਔਰਤਾਂ ਦੇਖਣ ਨੂੰ ਮਿਲੀਆਂ, ਭੱਜ ਦੌੜ ਕਰਦੀਆਂ ਸੀ, ਹਸਲ ਕਰਦੀਆਂ ਸੀ, ਕਿਚਨ ਦੇ ਵਿੱਚ ਖੜੀਆਂ ਰਹਿੰਦੀਆਂ ਸੀ ਜਾਂ ਕੰਮਾਂ ਕਾਰਾਂ ਤੇ ਵੀ ਜਾਂਦੀਆਂ ਸੀ, ਘਰ ਸੰਭਾਲਦੀਆਂ ਸੀ, ਜੌਬ ਨੂੰ ਸੰਭਾਲਦੀਆਂ ਸੀ, ਪਰ ਮੈਂ ਕਦੇ ਵੀ ਰਿਲੈਕਸਡ ਵੂਮਨ ਨੂੰ ਨਹੀਂ ਦੇਖਿਆ, ਇੱਕ ਰਿਲੈਕਸਡ ਔਰਤ ਨੂੰ ਨਹੀਂ ਦੇਖਿਆ। ਤੇ ਉਹਦੇ ਵਿੱਚ ਵੀ ਸਟਰੈਂਥ ਆ, ਉਹਦੇ ਵਿੱਚ ਵੀ ਤਾਕਤ ਆ। ਦੈਟਸ ਸੋ ਟਰੂ। ਐਕਚੁਅਲੀ ਉਹਦੇ ਵਿੱਚ ਬਹੁਤ ਜ਼ਿਆਦਾ ਤਾਕਤ ਆ। ਜਿਹੜੇ ਸਾਡੇ ਫਾਦਰਸ ਨੇ, ਬ੍ਰਦਰਸ ਨੇ, ਕੋਵਰਕਰਸ ਨੇ, ਉਹ ਕਿਵੇਂ ਆਪਣੇ ਐਲਾਈਜ਼ ਬਣ ਸਕਦੇ। ਪੈਟਰੀਆਰਕੀ ਹੈਗੀ ਹੈ, ਉਹ ਆਪਣੇ ਘਰਾਂ ਦੇ ਵਿੱਚ ਹੈ ਜੀ। ਸੋ ਕਿਤੇ ਨਾ ਕਿਤੇ ਉਹ ਇਨਡਾਇਰੈਕਟਲੀ ਹੁਣ ਆਪਣੇ ਕੰਮਾਂ ਦੇ ਵਿੱਚ, ਕੰਮ ਦੀਆਂ ਥਾਵਾਂ ਤੇ ਵੀ ਨਜ਼ਰ ਆਉਣੀ ਸ਼ੁਰੂ ਹੋ ਗਈ ਹੈ। ਇਹ ਉਹਨਾਂ ਮੁੰਡਿਆਂ ਦੀ ਜਾਂ ਬੰਦਿਆਂ ਦੀ ਗਲਤੀ ਨਹੀਂ ਹੈ, ਇਟਸ ਜਸਟ ਹਾਊ ਦੇ ਆਰ ਰੇਜ਼ਡ। ਕੁੜੀ 10 ਵਜੇ ਸਵੇਰੇ ਉੱਠ ਕੇ ਆਵੇ, ਇਟਸ ਆਲਵੇਜ਼ ਲਾਈਕ ਆ ਜਾ ਛੇਤੀ ਕੰਮ ਕਰਨਾ ਸ਼ੁਰੂ ਕਰੀਏ, ਤੇ ਮੁੰਡਾ ਦੁਪਹਿਰੇ 1-2 ਵਜੇ ਉੱਠ ਕੇ ਆਵੇ, it was like ਆ ਗਿਆ ਮੇਰਾ ਰਾਜਾ ਪੁੱਤ ਉੱਠ ਕੇ। Today we have joining us ਤਰਨਮ ਥਿੰਦ। ਇਹ ਚੈਨਲ M ਤੇ ਵੀ ਸਾਨੂੰ ਇੰਸਪਾਇਰ ਕਰਦੇ ਰਹੇ ਨੇ, Omni TV ਤੇ ਇਹਨਾਂ ਦਾ ਆਰਟਸ ਐਂਡ ਐਂਟਰਟੇਨਮੈਂਟ ਸੈਗਮੈਂਟ, everybody used to look forward to that. I remember ਜਦੋਂ ਵੀ Omni TV ਉੱਪਰ ਖਬਰਾਂ ਆਉਂਦੀਆਂ ਸੀਗੀਆਂ ਤਾਂ ਤਰਨਮ ਥਿੰਦ ਦੀ ਆਵਾਜ਼ ਗੂੰਜਦੀ ਹੁੰਦੀ ਸੀਗੀ ਘਰ ਦੇ ਵਿੱਚ, and we used to look forward to listening to her. ਇਸ ਤੋਂ ਇਲਾਵਾ ਅਸੀਂ ਰੇਡੀਓ ਉੱਪਰ ਵੀ ਇਹਨਾਂ ਦੀ ਆਵਾਜ਼ ਸੁਣ ਚੁੱਕੇ ਹਾਂ। ਇਨਫੈਕਟ ਇਹ ਰੈਡ FM ਦੇ ਜਿਹੜੀ ਫਾਊਂਡਿੰਗ ਟੀਮ ਆ, ਜਿਹੜੀ ਟੀਮ ਨੇ ਪੂਰਾ ਰੈਡ FM ਖੜਾ ਕੀਤਾ ਆ, ਉਸ ਟੀਮ ਉੱਪਰ she was the only female member as well on that panel. And ਹੁਣ ਇਹ ਆਪਣੀ Chai with Tea podcast ਦੇ ਨਾਲ ਸਾਨੂੰ ਸਭ ਨੂੰ inspire ਕਰ ਰਹੇ ਨੇ with the most amazing guests, and her interview style is just amazing. ਪਰ ਮੈਂ ਹੁਣ ਨਾ ਜ਼ਿਆਦਾ ਬੋਲਦਿਆਂ ਹੋਇਆਂ ਤੁਹਾਡਾ ਸਵਾਗਤ ਕਰਨਾ ਚਾਹੂੰਗੀ। Welcome to the show ਤਰਨਮ, ਬਹੁਤ ਸਵਾਗਤ। Thank you so much. It's honestly an honor for me to ਤਰਨਮ, and ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ even media ਦੇ ਵਿੱਚ ਵੀ ਜੇ ਅਸੀਂ ਦੇਖੀਏ, social media ਦੇ ਜ਼ਰੀਏ ਕਿੰਨੀਆਂ changes ਆ ਚੁੱਕੀਆਂ ਨੇ, so to have that learning mindset, to have that growth mindset is really important. ਤੇ social media ਦੀ ਗੱਲ ਹੋ ਰਹੀ ਹੈ ਤੇ ਤੁਸੀਂ social media ਤੇ ਹੁਣ ਕਾਫੀ ਐਕਟਿਵ ਹੋ। ਆਈ ਥਿੰਕ ਮੈਂ ਬਹੁਤ ਜਲਦੀ ਨਾ ਆਪਣੇ ਕਰੀਅਰ ਦੇ ਵਿੱਚ ਨਾ ਸਿੱਖ ਲਿਆ ਸੀ ਕਿ ਜੇ ਤੁਸੀਂ ਇਵੋਲਵ ਨਹੀਂ ਹੁੰਦੇ ਤਾਂ ਤੁਸੀਂ ਰੈਲੇਵੈਂਟ ਨਹੀਂ ਰਹਿੰਦੇ। ਔਰ ਜਿੰਨੀ ਸ਼ਿੱਦਤ ਦੇ ਨਾਲ ਤੁਸੀਂ ਆਪਣੇ ਟੈਲੈਂਟ ਨੂੰ, ਜੋ ਰੱਬ ਵੱਲੋਂ ਤੁਹਾਨੂੰ ਬਖਸ਼ਿਸ਼ ਮਿਲੀ ਹੈ, ਉਹਨੂੰ ਮੁਹੱਬਤ ਕਰਦੇ ਹੋ, ਆਪਣੇ ਕੰਮ ਨੂੰ ਇਬਾਦਤ ਮੰਨਦੇ ਹੋ, ਤਾਂ ਤੁਹਾਡੇ ਵਾਸਤੇ ਰੈਲੇਵੈਂਸ ਬਹੁਤ ਜ਼ਰੂਰੀ ਹੈ। ਟਿਕਟੌਕ ਦਾ ਮੈਂ ਅੱਜ ਕੱਲ੍ਹ ਥੋੜ੍ਹਾ ਜਿਹਾ ਟਰਾਈ ਕਰ ਰਹੀ ਹਾਂ, ਆਪਣੀਆਂ ਰੀਲਸ ਵਗੈਰਾ ਪਾਉਂਦੀ ਰਹਿੰਦੀ ਹਾਂ। It's addicting, right? Yeah, but people are incredibly talented. Yeah, they are. ਮੇਰੇ ਤੋਂ ਰੀਲਸ ਵਗੈਰਾ ਨਹੀਂ ਬਣਦੀਆਂ। ਮੈਨੂੰ ਇਹ ਹੁੰਦਾ ਵੀ ਆਪਣੇ ਕੰਮ ਦੇ ਜ਼ਰੀਏ ਮੈਂ ਜ਼ਰੂਰ ਕੁਝ ਸਾਂਝਾ ਕਰ ਲੂੰਗੀ, ਬਟ ਉਹ ਜਦੋਂ people are so talented. They are. And I feel like ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ, ਅੱਜ ਕੱਲ੍ਹ authenticity is what's really working. ਕਿ ਜੇ ਤੁਸੀਂ ਰੀਅਲ ਹੋ, ਜੇ ਤੁਸੀਂ ਜਿਵੇਂ ਦੇ ਹੈਗੇ ਹੋ, ਆਪਣੇ ਆਪ ਨੂੰ ਉੱਦਾਂ ਦੇ ਹੀ ਪਾ ਰਹੇ ਹੋ ਸੋਸ਼ਲ ਮੀਡੀਆ ਤੇ, ਤਾਂ ਲੋਕੀ ਦੇਖਦੇ ਨੇ ਤੁਹਾਨੂੰ। ਤੇ ਆਈ ਫੀਲ ਲਾਈਕ ਇਸੇ ਲਈ ਮੇਬੀ ਲੋਕੀ ਤੁਹਾਨੂੰ ਵੀ ਬਹੁਤ ਸੁਣਦੇ ਨੇ, ਬਿਕਾਜ਼ your interviews, ਜਿਹੜੀ ਤੁਸੀਂ podcast ਕਰਦੇ ਹੋ, it's so real, it's so authentic. Thank you. And I want to ask you ਕਿ ਤੁਹਾਡੀ ਮਤਲਬ ਤਿਆਰੀ ਤੁਸੀਂ ਕਰਦੇ ਹੋ, preparation ਕਰਦੇ ਹੋ ਕਿਸੇ ਤਰ੍ਹਾਂ ਦੇ ਨਾਲ, or is it just like winging it type of situation? I wish. I envy people who can wing it. ਮੈਨੂੰ ਸੱਚੀ ਉਹਨਾਂ ਲੋਕਾਂ ਤੋਂ ਬਹੁਤ ਜ਼ਿਆਦਾ ਜੈਲਸੀ ਹੁੰਦੀ ਹੈ ਜਿਹੜੇ ਮਾਈਕ ਔਨ ਕਰਕੇ ਬੋਲਣਾ ਸ਼ੁਰੂ ਕਰ ਦਿੰਦੇ ਆ ਬਿਨਾਂ ਕਿਸੇ ਤਿਆਰੀ ਤੋਂ। ਬਹੁਤ ਤਿਆਰੀ ਹੁੰਦੀ ਹੈ, ਬਹੁਤ ਜ਼ਿਆਦਾ ਤਿਆਰੀ ਹੁੰਦੀ ਹੈ। ਮੇਰੇ ਘਰਦਿਆਂ ਨੂੰ ਪਤਾ ਹੈ, ਖਾਸ ਕਰ ਅਜਿਹੇ ਗੈਸਟ ਨੂੰ ਇੰਟਰਵਿਊ ਕਰਨਾ ਜਿਨ੍ਹਾਂ ਬਾਰੇ ਮੈਂ ਸ਼ਾਇਦ ਬਹੁਤਾ ਨਹੀਂ ਜਾਣਦੀ। ਮੈਂ ਕਰਨ ਦਾ ਐਗਜ਼ਾਮਪਲ, ਕਿਉਂਕਿ ਉਹ ਰੀਸੈਂਟ ਸੀ ਲੋਕਾਂ ਦੇ ਜ਼ਿਹਨ ਦੇ ਵਿੱਚ, ਕਰਨ ਔਜਲਾ। ਸੋ ਮੈਂ ਆਪਣੇ ਆਲੇ ਦੁਆਲੇ ਅਗੇਨ ਪੁੱਛਿਆ ਸਾਰਿਆਂ ਨੂੰ ਵੀ ਤੁਸੀਂ ਕਿਹਨੂੰ ਸੁਣਦੇ ਹੋ ਅੱਜ ਕੱਲ੍ਹ, ਅਤੇ ਉਹਨਾਂ ਨੇ 2-3 ਨਾਂ ਲਏ, ਉਹਨਾਂ 'ਚ ਕਰਨ ਇੱਕ ਸੀ। ਸੋ ਮੈਨੂੰ ਹੁਣ ਕਰਨ ਦੇ ਮਿਊਜ਼ਿਕ ਬਾਰੇ ਕੁਛ ਨਹੀਂ ਸੀ ਪਤਾ। ਸੋ
ਇੰਟਰਵਿਊ ਜਦੋਂ ਮੈਂ ਬੁੱਕ ਕੀਤੀ ਉਸ ਤੋਂ ਬਾਅਦ ਫਿਰ 3-4 ਦਿਨ ਬਸ ਆਹੀ ਤਪੱਸਿਆ ਹੁਣ ਸਾਰਾ ਕੁਝ ਕਰਨ ਬਾਰੇ ਜਿਹੜਾ ਜਾਣਨਾ ਸੀ, ਉਹਨਾਂ ਦਾ ਮਿਊਜ਼ਿਕ, ਉਹਨਾਂ ਦੀਆਂ ਮਿਊਜ਼ਿਕ ਵੀਡੀਓਜ਼ ਘੋਲ ਕੇ ਪੀ ਲਿਆ, ਐਵਰੀਥਿੰਗ। ਫਿਰ ਮੈਂ ਸੌਂਦੀ ਨਹੀਂ, ਜਦੋਂ ਅੱਜ ਵੀ ਜਦੋਂ ਪੋਡਕਾਸਟ ਦੀ ਰਿਕਾਰਡਿੰਗ ਹੋਣੀ ਹੁੰਦੀ ਹੈ ਉਸ ਤੋਂ ਪਹਿਲਾਂ ਮੈਂ ਸੌਂਦੀ ਨਹੀਂ। ਮੈਂ ਕਿਊ ਕਾਰਡਸ, ਮੈਂ ਬਹੁਤ ਘੱਟ ਨੀਂਦ ਹੁੰਦੀ ਹੈ, ਸੁਪਨੇ ਵੀ ਉਸੇ ਸ਼ਖਸ ਦੇ ਆ ਰਹੇ ਹੁੰਦੇ ਹੈ, ਜ਼ਿਹਨ ਦੇ ਵਿੱਚ ਉਹੀ ਚੀਜ਼ਾਂ ਆ ਰਹੀਆਂ ਹੁੰਦੀਆਂ ਕਿ ਇਸ ਕਨਵਰਸੇਸ਼ਨ ਨੂੰ ਕਿੱਦਾਂ ਨਵਾਂ ਬਣਾਉਣਾ, ਕਿਉਂਕਿ ਉਹ ਲੋਕ ਜੋ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਰਹੇ ਨੇ ਉਹ 1000 ਹੋਰ ਲੋਕਾਂ ਨਾਲ ਗੱਲਾਂ ਬਾਤਾਂ ਕਰ ਰਹੇ ਨੇ। ਸੋ ਵਟ ਇਜ਼ ਇਟ ਦੈਟ ਯੂ ਕੈਨ ਬ੍ਰਿੰਗ ਆਊਟ ਆਫ ਦਮ। ਸੋ ਉਹਨਾਂ ਦੇ ਕੰਮ ਬਾਰੇ ਤਾਂ ਸਾਰੇ ਜਾਣਦੇ ਆ। ਮੇਰਾ ਆਈ ਥਿੰਕ ਫੋਕਸ ਸ਼ੁਰੂ ਤੋਂ ਹੀ ਰਿਹਾ ਕਿ ਹਿਊਮਨਾਈਜ਼ ਕਰਨਾ, ਕਿ ਜਿਹੜਾ ਇਨਸਾਨ ਬੈਠਾ ਹੈ ਫਨਕਾਰ ਦੇ ਪਿੱਛੇ ਕੀ ਹੈ, ਕਿਹੋ ਜਿਹਾ ਸ਼ਖਸ ਹੈ, ਉਹ ਸਾਹਮਣੇ ਲੈ ਕੇ ਆਉਣਾ। That's so true because ਜਿਵੇਂ ਤੁਸੀਂ ਇੰਟਰਵਿਊਜ਼ ਕਰਦੇ ਹੋ, ਕਾਫੀ ਬਹੁਤ ਵੱਡੀਆਂ ਸ਼ਖਸੀਅਤਾਂ ਨੇ, ਉਹ ਕਿੱਥੇ ਨਹੀਂ ਜਾਂਦੇ ਲੋਕ ਐਂਡ ਇੰਟਰਵਿਊ ਕਰਦੇ ਨੇ ਉਹਨਾਂ ਦੀ। ਜਿਹੜਾ ਮਟੀਰੀਅਲ ਤੁਹਾਡੇ ਇੰਟਰਵਿਊ ਚੋਂ ਨਿਕਲਦਾ ਆ, ਜਿਹੜੀਆਂ ਸਟੋਰੀਜ਼, ਕਹਾਣੀਆਂ ਐਂਡ ਇਮੋਸ਼ਨਸ ਤੁਹਾਡੀਆਂ ਇੰਟਰਵਿਊਜ਼ ਵਿੱਚੋਂ ਨਿਕਲਦੀਆਂ ਨੇ, ਸਮਟਾਈਮਸ ਉਹ ਨਹੀਂ ਦੇਖਣ ਨੂੰ ਵੈਸੇ ਸਾਨੂੰ ਮਿਲਦੀਆਂ। ਸੋ ਉਹ ਚੀਜ਼ ਕਿਵੇਂ ਬਾਹਰ ਲੈ ਕੇ ਆਉਣੀ ਹੁੰਦੀ ਆ, even for me, like what's that one big thing? I think ਉਹ 2-3 ਚੀਜ਼ਾਂ ਨੇ। It's not one big thing, but I feel like you have to be a good listener. ਸੁਣਨਾ ਬਹੁਤ ਜ਼ਰੂਰੀ ਹੈ। ਸਾਰੇ ਲੋਕ ਨਾ ਅੱਜ ਕੱਲ੍ਹ ਜ਼ਿੰਦਗੀ ਦੇ ਭੱਜ ਦੌੜ ਦੇ ਵਿੱਚ ਬਹੁਤ ਕਾਲੇ ਨੇ। Very true. ਕੋਈ ਤੁਹਾਨੂੰ ਇਹ ਪੁੱਛੂਗਾ ਵੀ ਨਾ ਕਿ ਹਾਈ ਹਾਊ ਆਰ ਯੂ, ਜੀ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਸੱਚੀ ਜਾਣਨਾ ਚਾਹੁੰਦੇ ਕਿ ਨਹੀਂ ਕਿ ਹਾਊ ਆਰ ਯੂ। ਦਰਅਸਲ ਉਹਨਾਂ ਨੂੰ ਅੱਗੇ ਲੰਘਣ ਦੀ ਕਾਹਲੀ ਹੈ, ਕਿਉਂਕਿ ਉਹਨਾਂ ਦੀਆਂ ਆਪਣੀਆਂ ਬਹੁਤ ਸਟਰਗਲਸ ਨੇ। ਸੋ ਕਿਸੇ ਕੋਲ ਇਹ ਸਮਾਂ ਨਹੀਂ ਸੁਣਨ ਦਾ ਕਿ ਦਰਅਸਲ ਦੂਜਾ ਇਨਸਾਨ ਜਿਹਦਾ ਹਾਲ ਤੁਸੀਂ ਪੁੱਛ ਰਹੇ ਹੋ ਉਹਦਾ ਹਾਲ ਹੈ ਕੀ। That's so true. So listening is very important. ਆਮ ਤੌਰ ਤੇ ਇੰਟਰਵਿਊਜ਼ ਦੇ ਵਿੱਚ, ਜਰਨਲਿਸਟ ਦੇ ਵਿੱਚ ਸ਼ੁਰੂ 'ਚ ਹੁੰਦਾ ਹੈ ਕਿ ਤੁਸੀਂ ਕੁਐਸਚਨਸ ਲਿਖੇ ਹੋਏ ਨੇ, ਤੁਹਾਨੂੰ ਇਹ ਹੁੰਦਾ ਕਿ ਵੀ ਕੁਐਸਚਨ ਤੋਂ ਬਾਅਦ ਆ ਪੁੱਛਣਾ ਬਹੁਤ ਜ਼ਰੂਰੀ ਹੈ ਪੁੱਛਣਾ। ਸੋ ਤੁਸੀਂ ਇਹ ਭੁੱਲ ਜਾਣੇ ਕਿ ਉਸ ਇਨਸਾਨ ਨੇ ਪਿਛਲੇ ਆਨਸਰ ਦੇ ਵਿੱਚ ਕੀ ਕਿਹਾ। ਸੋ ਹੋ ਸਕਦਾ ਹੈ ਕਿ ਦੂਜਾ ਕੁਐਸਚਨ ਜਿਹੜਾ ਤੁਸੀਂ ਪੁੱਛ ਰਹੇ ਹੋ ਉਹਦਾ ਪਹਿਲੇ ਕੁਐਸਚਨ ਦੇ ਨਾਲ ਕੁਝ ਲੈਣਾ ਦੇਣਾ ਨਾ ਹੋਵੇ, ਉਸ ਇਨਸਾਨ ਨੇ ਜੋ ਆਨਸਰ ਦਿੱਤਾ ਉਹਦੇ ਨਾਲ ਬਿਲਕੁਲ ਹੀ ਕੁਝ ਨਾ ਲੈਣਾ ਦੇਣਾ ਹੋਵੇ। ਸੋ ਡਿਸਕਨੈਕਟ ਜਾ ਹੋ ਜਾਂਦਾ। ਸੋ ਆਈ ਟਰਾਈ ਟੂ ਬੀ ਪ੍ਰੈਜ਼ੈਂਟ। ਮੇਰੇ ਵਾਸਤੇ ਉਹ ਸਮਾਂ ਮੈਡੀਟੇਸ਼ਨ ਹੁੰਦੀ ਹੈ। ਮੈਨੂੰ ਸੱਚੀ ਕੁਛ ਨਹੀਂ ਪਤਾ ਹੁੰਦਾ ਕਿ ਕੀ ਚੱਲ ਰਿਹਾ। ਲਿਸਨਿੰਗ ਇਜ਼ ਵੈਰੀ ਵੈਰੀ ਇੰਪੋਰਟੈਂਟ ਐਂਡ ਦ ਸੈਕੰਡ ਮੋਸਟ ਇੰਪੋਰਟੈਂਟ ਥਿੰਗ ਇਜ਼ ਨੋ ਜੱਜਮੈਂਟ। ਮੈਨੂੰ ਕੋਈ ਫਰਕ ਨਹੀਂ ਪੈਂਦਾ ਤੁਸੀਂ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਕੀ ਚੋਇਸਿਸ ਕੀਤੀਆਂ ਨੇ, ਤੁਹਾਡੇ ਮੋਰਲਸ, ਤੁਹਾਡੇ ਵੈਲਿਊਜ਼। ਜਦੋਂ ਤੁਸੀਂ ਮੇਰੇ ਨਾਲ ਇੱਥੇ ਬੈਠੇ ਹੋ, ਆਈ ਐਮ ਨਾਟ ਜੱਜਿੰਗ ਯੂ। ਜਾਂ ਮੈਂ ਤੁਹਾਨੂੰ ਯੂਜ਼ ਕਰਕੇ ਤੁਹਾਡੇ ਤੋਂ ਕੋਈ ਇਹੋ ਜਿਹੀ ਚੀਜ਼ ਨਹੀਂ ਕਢਵਾਉਣਾ ਚਾਹੁੰਦੀ ਜਿਹਦੇ ਨਾਲ ਕੰਟਰੋਵਰਸੀ ਕ੍ਰੀਏਟ ਹੋ ਜਾਵੇ। ਨੋ ਕਲਿਕਬੇਟ। ਕੋਈ ਇਹੋ ਜਿਹੀ ਇਹ ਚੀਜ਼ ਜ਼ਿਹਨ ਦੇ ਵਿੱਚ ਨਹੀਂ ਹੁੰਦੀ। ਆਈ ਐਮ ਜੈਨੂਇਨਲੀ ਇੰਟਰਸਟਿਡ ਕਿ ਤੁਹਾਡੀ ਸਟੋਰੀ ਕੀ ਹੈ, who made this person, ਕਿਉਂਕਿ ਮੈਨੂੰ ਇਹ ਲੱਗਦਾ ਹੁੰਦਾ ਕਿ ਹਰ ਕਹਾਣੀ ਨਾ ਤੁਹਾਨੂੰ ਕੁਛ ਨਾ ਕੁਛ ਸਿਖਾ ਕੇ ਜਾਂਦੀ ਹੈ। ਬਿਲਕੁਲ, that's so true. And ਤੁਹਾਡੀ ਜਿਹੜੀ ਗੱਲ ਆ ਮੈਨੂੰ ਯਾਦ ਕਰਵਾ ਰਹੀ ਆ, ਜਿਹੜਾ ਤੁਹਾਡਾ ਫਰਸਟ ਐਪੀਸੋਡ ਸੀਗਾ ਔਨ ਚਾਏ ਵਿਦ ਟੀ, ਤੁਸੀਂ ਉਸ ਐਪੀਸੋਡ ਦੇ ਵਿੱਚ ਗੱਲ ਕੀਤੀ ਸੀ ਕਿਵੇਂ ਕਈ ਵਾਰ ਤੁਹਾਨੂੰ ਲੱਗਦਾ ਸੀ ਕਿ ਸ਼ਾਇਦ ਕੋਈ ਤੁਹਾਡੀ ਕਹਾਣੀ, ਤੁਹਾਡੀ ਸਟੋਰੀ ਸੁਣਨ ਵਿੱਚ ਨਹੀਂ ਇੰਟਰਸਟਿਡ। That's right. And I feel like and I'm not saying that men don't go through this, but ਕਿਉਂਕਿ ਇੰਟਰਨੈਸ਼ਨਲ ਵੂਮਨਸ ਡੇ ਹੁਣੀ ਲੰਘ ਕੇ ਗਿਆ, and ਜੇ ਅਸੀਂ ਉਹਨੂੰ ਮੱਦੇ ਨਜ਼ਰ ਰੱਖਦੇ ਹਾਂ ਗੱਲ ਕਰੀਏ, even in executive positions, ਜਿੱਥੇ ਬਹੁਤ ਹਾਇਰ ਅਪ ਕੰਪਨੀਜ਼ ਦੇ ਵਿੱਚ ਔਰਤਾਂ ਬੈਠੀਆਂ ਨੇ ਡਿਸੀਜਨ ਮੇਕਿੰਗ ਰੋਲਸ ਦੇ ਵਿੱਚ। ਰੀਸੈਂਟਲੀ ਇੱਕ ਸਟੱਡੀ ਆਈ ਸੀ KPMG ਦੀ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ 75% ਔਰਤਾਂ ਨੂੰ ਲੱਗਦਾ ਆ ਕਿ ਅਸੀਂ ਜਿੱਥੇ ਹੈਗੇ ਆ maybe we don't deserve to be here. Isn't that interesting? Yeah. Or it doesn't surprise me. Yeah, it's not surprising, but it's sad that they have this impostor syndrome. And Tarannum, I want to ask you ਕਿ ਜਦੋਂ ਤੁਸੀਂ ਇਦਾਂ ਸੋਚਦੇ ਸੀ ਕਿ ਸ਼ਾਇਦ ਕੋਈ ਮੇਰੀ ਕਹਾਣੀ ਵਿੱਚ ਨਾ ਇੰਟਰਸਟਿਡ ਹੋਵੇ, or if I'm even in the right spaces, how did you deal with that impostor syndrome? And I'm sure ਬਹੁਤ ਸਾਰੀਆਂ ਕੁੜੀਆਂ, ਔਰਤਾਂ ਇਹ ਮਹਿਸੂਸ ਕਰਦੀਆਂ ਨੇ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ, ਚਾਹੇ ਉਹ ਘਰ ਦੇ ਵਿੱਚ ਹੋਵੇ, ਚਾਹੇ ਉਹ ਕੰਮ ਤੇ ਹੋਵੇ। ਆਈ ਥਿੰਕ ਇੰਪੋਸਟਰ ਸਿੰਡਰਮ ਜਿਹੜਾ ਹੈ ਨਾ, ਇਹ ਰੀਅਲ ਹੈ ਕਿ ਜਿਸ ਮੁਕਾਮ ਤੇ ਤੁਸੀਂ ਹੋ ਸ਼ਾਇਦ ਤੁਸੀਂ ਇੱਥੇ ਪਹੁੰਚਣਾ ਡਿਜ਼ਰਵ ਨਹੀਂ ਕਰਦੇ। ਸੈਲਫ ਡਾਊਟ ਹਰੇਕ ਇਨਸਾਨ ਦੇ ਵਿੱਚ ਹੁੰਦਾ। ਮੈਨੂੰ ਲੱਗਦਾ ਹੈ ਕਿ ਤੁਸੀਂ ਭਾਵੇਂ ਮਰਦ ਹੋ ਭਾਵੇਂ ਔਰਤ ਹੋ, ਇਹ ਫਰਕ ਨਹੀਂ ਪੈਂਦਾ। ਸੈਲਫ ਡਾਊਟ ਤੋਂ ਆਪਾਂ ਸਾਰੇ ਲੰਘਦੇ ਹਾਂ, ਔਰ ਉਹਦੇ ਕਾਰਨ ਕਈ ਹੁੰਦੇ ਨੇ। ਸਭ ਤੋਂ ਵੱਡਾ ਕਾਰਨ ਇਹ ਹੁੰਦਾ ਕਿ ਤੁਹਾਨੂੰ ਆਲੇ ਦੁਆਲੇ ਦੇ ਲੋਕ ਇਹ ਮਹਿਸੂਸ ਕਰਵਾ ਰਹੇ ਹੁੰਦੇ ਕਿ ਦਰਅਸਲ ਤੁਸੀਂ ਇਸ ਕਾਬਲ ਨਹੀਂ ਹੋ ਜਿੱਥੇ ਤੁਸੀਂ ਹੋ, ਤੁਸੀਂ ਇਸ ਕਾਬਲ ਨਹੀਂ ਹੋ ਕਿ ਤੁਸੀਂ ਇੱਥੇ ਹੋ। ਅਤੇ ਉਹਦੀ ਵਜ੍ਹਾ ਇਹ ਹੁੰਦੀ ਹੈ ਕਿ ਕਿਤੇ ਨਾ ਕਿਤੇ ਤੁਹਾਡੇ ਵਿੱਚ ਇਹੋ ਜਿਹੀ ਕਾਬਲੀਅਤ, ਇਹੋ ਜਿਹੀ ਲਾਈਟ ਹੁੰਦੀ ਹੈ ਜਿਹੜੀ ਆਲੇ ਦੁਆਲੇ ਦੇ ਲੋਕਾਂ ਨੂੰ ਤੰਗ ਕਰ ਰਹੀ ਹੁੰਦੀ ਹੈ, ਕਿਉਂਕਿ
ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਹੁੰਦਾ ਕਿ ਦਰਅਸਲ ਤੁਸੀਂ ਇੱਥੇ ਪਹੁੰਚੇ ਕਿੱਦਾਂ। ਉਹਨਾਂ ਨੂੰ ਉਸ ਪਿੱਛੇ ਦੀ ਮਿਹਨਤ, ਉਸ ਪਿੱਛੇ ਦੀ ਇੰਟੈਂਸ਼ਨ, ਕਿਉਂਕਿ ਨੀਅਤ ਜਦੋਂ ਤੱਕ ਸਾਫ਼ ਨਹੀਂ ਕਿਸੇ ਦੀ ਤਾਂ ਤੁਸੀਂ ਇਸ ਮੁਕਾਮ ਤੱਕ ਪਹੁੰਚ ਹੀ ਨਹੀਂ ਸਕਦੇ। ਉਹ ਜਿਹੜਾ ਮਰਜ਼ੀ ਮੁਕਾਮ ਹੈ, ਭਾਵੇਂ ਉਹ KPMG ਦੀ ਟੌਪ ਐਗਜ਼ੀਕਿਊਟਿਵ ਦਾ ਮੁਕਾਮ ਹੀ ਕਿਉਂ ਨਾ ਹੋਵੇ। ਸੋ ਕਿਸੇ ਵੀ ਇਨਸਾਨ ਨੂੰ ਉਸ ਪਿੱਛੇ ਦੀ ਮਿਹਨਤ ਜਿਹੜੀ ਜਦੋਂ ਨਹੀਂ ਨਜ਼ਰ ਆਉਂਦੀ ਤਾਂ ਉਹਨਾਂ ਨੂੰ ਸਿਰਫ ਚਮਕ ਦਮਕ ਨਜ਼ਰ ਆਉਂਦੀ ਹੈ ਕਿ ਇਹ ਅਥਾਰਟੀ ਹੈ, ਇਹ ਔਰਤ ਜਾਂ ਇਹ ਮਰਦ ਇਸ ਅਥਾਰਟੇਟਿਵ ਥਾਂ 'ਤੇ ਕਿਸ ਤਰ੍ਹਾਂ ਪਹੁੰਚਿਆ, ਮੈਂ ਕਿਉਂ ਨਹੀਂ ਪਹੁੰਚ ਸਕਦਾ। That's true. ਸੋ ਜਦੋਂ ਆਊਟਸਾਈਡ ਨੋਇਜ਼ਸ, ਜਦੋਂ ਉਹ ਇਨਸਾਨ ਤੁਹਾਨੂੰ ਇਹ ਮਹਿਸੂਸ ਕਰਾਉਣਾ ਸ਼ੁਰੂ ਕਰ ਦਿੰਦਾ ਹੈ ਕਿ ਵਾਕਈ ਤੁਸੀਂ ਕਾਬਿਲ ਨਹੀਂ ਹੋ, ਯੂ ਡੋਂਟ ਡਿਜ਼ਰਵ ਟੂ ਬੀ ਹੇਅਰ, ਕਿਤੇ ਨਾ ਕਿਤੇ ਆਪਾਂ ਉਹ ਨੋਇਜ਼ਸ ਨੂੰ ਅੰਦਰ ਵੜਨ ਦਿੰਦੇ ਹਾਂ। ਸੋ ਮੇਰੇ ਵਾਸਤੇ ਪਰਸਨਲੀ ਜਦੋਂ ਮੈਂ ਉਹਨਾਂ ਨੋਇਜ਼ਸ ਨੂੰ ਆਪਣੇ ਜ਼ਿਹਨ ਦੇ ਵਿੱਚ ਵੜਨ ਦਿੱਤਾ ਹੈ, ਮੇਰਾ ਖੁਦ ਦਾ ਨੁਕਸਾਨ ਹੋਇਆ, ਕਿਸੇ ਹੋਰ ਦਾ ਨਹੀਂ। ਮੇਰੀ ਆਪਣੀ ਛਵੀ ਧੁੰਦਲੀ ਹੋ ਗਈ ਹੈ ਮੇਰੀਆਂ ਨਜ਼ਰਾਂ ਦੇ ਵਿੱਚ। ਉਹਦੇ ਨਾਲ ਕਿਸੇ ਨੂੰ ਕੁਝ ਫਰਕ ਨਹੀਂ ਪਿਆ, ਪਰ ਉਹ ਆਪਣੀ ਸਟਰਗਲ ਸੀ। So you did believe that, like, of course, absolutely fell in the trap. I fell in the trap ਕਿਉਂਕਿ ਸਿਰਫ ਇੱਕ ਵਾਰ ਮੇਰੇ ਕਰੀਅਰ ਦੇ ਵਿੱਚ, ਫੋਰਚੂਨੇਟਲੀ ਬਹੁਤ ਲੋਕਾਂ ਨੂੰ ਸਾਰਾ ਕਰੀਅਰ ਆਪਣਾ ਇਹੋ ਜਿਹੇ ਲੋਕਾਂ ਦੇ ਨਾਲ ਗੁਜ਼ਾਰਨਾ ਪੈਂਦਾ। ਇੱਕ ਵਾਰ ਮੇਰੇ ਕਰੀਅਰ ਦੇ ਵਿੱਚ ਇਹੋ ਜਿਹਾ ਮੋੜ ਆਇਆ ਕਿ ਮੇਰੇ ਆਲੇ ਦੁਆਲੇ ਸਿਰਫ ਇਹੋ ਜਿਹੇ ਲੋਕ ਸੀ ਜੋ ਮੈਨੂੰ ਸਿਰਫ ਇਹ ਮਹਿਸੂਸ ਕਰਾ ਰਹੇ ਸੀ ਕਿ ਦਰਅਸਲ ਆਈ ਐਮ ਨਾਟ ਵਰਥ ਇਟ। ਅਤੇ ਉਹ ਜਦੋਂ ਹੋਣਾ ਸ਼ੁਰੂ ਹੋ ਜਾਂਦਾ, ਜਦੋਂ ਤੁਹਾਨੂੰ ਇਟਸ ਆਲਮੋਸਟ ਲਾਈਕ ਇੱਕ ਬੱਚਾ ਹੈ ਤੁਹਾਡੇ ਕੋਲ, ਹੈ ਨਾ, ਤੁਸੀਂ ਜਦੋਂ ਉਸ ਬੱਚੇ ਨੂੰ ਇਹ ਕਹਿੰਦੇ ਹੋ ਨਹੀਂ ਤੂੰ ਕਾਬਲ ਹੈ, ਤੂੰ ਕਰ ਸਕਦਾ ਹੈ, ਤੂੰ ਕਰ ਸਕਦਾ ਹੈ, ਤੂੰ ਕਰ ਸਕਦਾ ਹੈ, ਉਹ ਬੱਚਾ ਕਮਾਲ ਕਰ ਦਿੰਦਾ। ਉਹਦੇ ਵਿੱਚ ਭਾਵੇਂ ਕੋਈ ਐਕਸਟਰਾਆਰਡੀਨਰੀ ਸਕਿੱਲ ਨਾ ਹੋਵੇ, ਪਰ ਉਹਦੇ ਵਿੱਚ ਇੱਕ ਇਹੋ ਜਿਹਾ ਕੌਨਫੀਡੈਂਸ ਆ ਜਾਂਦਾ ਕਿ ਉਹ ਕੁਛ ਨਾ ਕੁਛ ਕਰ ਦਿੰਦਾ। ਜਦੋਂ ਤੁਸੀਂ ਇੱਕ ਵਲਨਰੇਬਲ ਸਟੇਜ 'ਤੇ ਹੁੰਦੇ ਹੋ ਅਤੇ ਤੁਹਾਨੂੰ ਹਰ ਇਨਸਾਨ ਜਾਂ ਤਾਂ ਥ੍ਰੈਟ ਵਜੋਂ ਦੇਖ ਰਿਹਾ, ਜਾਂ ਦੇਖ ਰਿਹਾ ਕਿ ਤੁਸੀਂ ਉਹਨਾਂ ਤੋਂ ਅੱਗੇ ਕਿਵੇਂ ਲੰਘ ਗਏ ਹੋ, ਜਾਂ ਤੁਹਾਨੂੰ ਇੰਨੀ ਅਟੈਂਸ਼ਨ ਕਿਉਂ ਮਿਲ ਰਹੀ ਹੈ, ਜਾਂ ਲੋਕ ਤੁਹਾਡੇ ਵੱਲ ਕਿਉਂ ਇੰਨਾ ਖਿੱਚਿਆ ਮਹਿਸੂਸ ਕਰ ਰਹੇ ਨੇ, ਕਿਤੇ ਨਾ ਕਿਤੇ ਤੁਸੀਂ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਓਬਵੀਅਸਲੀ ਖਟਕਣ ਲੱਗ ਜਾਂਦੇ ਹੋ। ਸੋ ਮੈਂ ਵੀ ਓਬਵੀਅਸਲੀ ਉਹ ਅਫੈਕਟ ਹੋਣਾ ਸ਼ੁਰੂ ਹੋ ਗਿਆ ਅਤੇ ਮੈਂ ਸੱਚੀ ਆਪਣੇ ਆਪ ਨੂੰ ਪਛਾਣਨਾ ਹੀ ਬੰਦ ਕਰ ਦਿੱਤਾ। ਮੈਨੂੰ ਸੱਚੀ ਐਂ ਲੱਗਣ ਲੱਗ ਗਿਆ ਕਿ ਮੇ ਬੀ ਆਈ ਐਮ ਨਾਟ ਵਰਥ ਇਟ, ਮੇ ਬੀ ਹੋ ਸਕਦਾ ਕਿ ਇਹ ਸਿਰਫ ਫਲੂਕ ਹੀ ਹੋਵੇ। ਅਤੇ ਬਟ ਆਈ ਐਮ ਗਲੈਡ ਕਿ ਪਤਾ ਨਹੀਂ ਬਾਬਾ ਜੀ ਨਾਲ ਮੇਰੀ ਕਮਾਲ ਦੀ ਫਰੈਂਡਸ਼ਿਪ ਅਤੇ ਦੋਸਤੀ ਹੈ। ਜਦੋਂ ਬਾਬਾ ਜੀ ਨਾਲ ਮੈਂ ਗੱਲਾਂ ਕਰਦੀ ਹੁੰਦੀ ਹਾਂ ਤਾਂ ਮੈਨੂੰ ਅਕਸਰ ਆਪਣੀ ਅਸਲੀਅਤ ਦੇਖਣ ਨੂੰ ਮਿਲਦੀ ਹੈ। ਅਤੇ ਉਹ ਇਹ ਹੈ ਕਿ ਮੈਂ ਹਮੇਸ਼ਾ ਜੋ ਵੀ ਕੀਤਾ ਪਿਓਰ ਇੰਟੈਂਸ਼ਨ ਨਾਲ ਕੀਤਾ, ਇੰਟੈਗਰਿਟੀ ਨਾਲ ਕੀਤਾ, ਹਾਰਡ ਵਰਕ ਨਾਲ ਕੀਤਾ, ਡਿਗਨਿਟੀ ਨਾਲ ਕੀਤਾ, ਕਿਸੇ ਨੂੰ ਜਾਣ ਬੁੱਝ ਕੇ ਕਦੇ ਵੀ ਨੁਕਸਾਨ ਨਹੀਂ ਪਹੁੰਚਾਇਆ। ਸੋ ਜੇ ਤੁਹਾਡੀ ਨੀਅਤ ਸਾਫ਼ ਹੈ ਵੰਸ ਅਗੇਨ ਤਾਂ ਸਭ ਕੁਝ ਵਧੀਆ ਹੀ ਹੋਣਾ। ਸੋ ਜਦੋਂ ਉਹ ਨੋਇਜ਼ਸ ਬਲੌਕ ਕਰਤੀਆਂ, ਆਪਣੇ ਆਪ ਨਾਲ ਦੁਬਾਰਾ ਮੁਲਾਕਾਤ ਹੋਈ, ਫਿਰ ਲੱਗਾ ਨਹੀਂ ਆਈ ਐਮ ਵਰਥ ਇਟ, ਕਿਉਂਕਿ ਮੈਂ ਬਹੁਤ ਮਿਹਨਤ ਕੀਤੀ ਹੈ। That is incredibly true, because honestly ਜੇ ਬ੍ਰੌਡਕਾਸਟਿੰਗ ਦਾ ਕੋਈ ਨਾਮ ਲੈਂਦਾ, ਖਾਸ ਕਰ ਮੈਟਰੋ ਵੈਨਕੂਵਰ ਦੇ ਵਿੱਚ, ਤਾਂ ਤੁਹਾਡਾ ਨਾਮ ਜ਼ਰੂਰ ਉੱਭਰ ਕੇ ਸਾਹਮਣੇ ਆਉਂਦਾ ਆ। ਐਂਡ ਆਈਮ ਕਿਊਰੀਅਸ ਕਿ ਜਦੋਂ ਤੁਸੀਂ ਇਸ ਚੀਜ਼ ਦੇ ਵਿੱਚੋਂ ਲੰਘ ਰਹੇ ਸੀ, where you were maybe doubting yourself, there's outside noises that obviously don't help, but then there's outside noises that do. Yes. ਕਦੇ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਤੁਹਾਡੀ ਫੈਮਿਲੀ ਫਰੈਂਡ ਸਰਕਲ ਦੇ ਵਿੱਚ ਤੁਹਾਨੂੰ ਅਜਿਹੀਆਂ ਨੋਇਜ਼ਸ ਵੀ ਸੁਣਨ ਨੂੰ ਮਿਲੀਆਂ ਜੋ ਕਿ ਹੈਲਪਫੁਲ ਸੀਗੀਆਂ, ਤੁਹਾਨੂੰ ਯਾਦ ਕਰਵਾ ਰਹੀਆਂ ਸੀ ਕਿ no, Tarannum, like, you are worth it. And I also want to ask you how you can empower other women to lean on those voices. Right. Because ਮੈਨੂੰ ਵੀ ਇੱਦਾਂ ਹੁੰਦਾ, ਜਦੋਂ ਮੈਨੂੰ ਕੋਈ compliment ਦਿੰਦਾ ਨਾ, ਮੇਰਾ ਪਹਿਲਾ default ਇਹੀ ਹੁੰਦਾ, you're just saying that to be nice. And I think a lot of women think that way. We do. That's a great question. So ਆਮ ਤੌਰ 'ਤੇ ਨਾ ਇਹ ਕਿਹਾ ਜਾਂਦਾ ਕਿ ਔਰਤ ਦੀ ਦੁਸ਼ਮਣ ਹੁੰਦੀ ਹੈ। ਮੈਨੂੰ ਇਸ ਸੈਂਟੈਂਸ ਦੇ ਨਾਲ ਇੰਨੀ ਪ੍ਰੋਬਲਮ ਹੈ ਨਾ, ਕਿਉਂਕਿ ਦਰਅਸਲ ਫॉर ਮੀ ਜਿਹੜੇ ਸਾਰੇ ਤਜਰਬੇ ਇਸ ਇੰਡਸਟਰੀ ਦੇ ਵਿੱਚ ਰਹੇ ਨੇ, ਬਹੁਤ ਹੱਦ ਤੱਕ ਬਿਲਕੁਲ ਆਪੋਜ਼ਿਟ ਰਹੇ ਨੇ। ਇੰਡਸਟਰੀ ਤੋਂ ਬਾਹਰ ਵੀ ਜਿਹੜੇ ਤੁਹਾਡੇ ਆਲੇ ਦੁਆਲੇ ਦੇ ਲੋਕ ਨੇ, ਵਾਕਈ ਇਸ ਹੱਦ ਤੱਕ ਤੁਹਾਨੂੰ ਇੰਪਾਵਰ ਕਰ ਸਕਦੇ ਆ, ਬਿਨਾਂ ਕਿਸੇ ਗਰੀਡ ਦੇ, ਬਿਨਾਂ ਕਿਸੇ ਲਾਲਚ ਦੇ, ਜੋ ਕਈ ਵਾਰ ਤੁਹਾਡੇ ਵਿੱਚ ਕੋਈ ਇਹੋ ਜਿਹੀ ਚੀਜ਼ ਦੇਖਦੇ ਆ ਜੋ ਸ਼ਾਇਦ ਤੁਸੀਂ ਵੀ ਕਦੇ ਕਦੇ ਨਹੀਂ ਦੇਖ ਪਾਉਂਦੇ। ਐਂਡ ਆਈ ਬੀਨ ਵੈਰੀ ਬਲੈਸਡ ਫਰਮ ਡੇ ਵਨ। ਜਦੋਂ ਮੈਂ I think I was 21 ਜਦੋਂ ਮਿਊਜ਼ਿਕ ਵੇਵਸ ਨੇ ਆਪਣਾ ਪਹਿਲਾ ਸ਼ੋਅ ਲਾਂਚ ਕੀਤਾ, ਅਤੇ ਮੈਨੂੰ ਨਹੀਂ ਸੀ ਪਤਾ ਵੀ ਮੇਰੇ 'ਚ ਕਾਬਲੀਅਤ ਹੈ। ਕੁਲਵਿੰਦਰ ਹੁਰਾਂ ਨੇ, ਬਿਜੋਏ ਹੁਰਾਂ ਨੇ ਜਦੋਂ ਕਾਬਲੀਅਤ ਦੇਖੀ ਅਤੇ ਕਿਹਾ ਨਹੀਂ ਇਹਦੇ 'ਚ ਹੈ। ਦੈਨ ਚੈਨਲ M 'ਤੇ ਜਾ ਕੇ ਜੌਨੀ ਮਿਸ਼ੈਲ, ਜੋ ਕਿ ਹੁਣ CBC ਦੇ ਹੈਡ ਨੇ, ਉਹਨਾਂ ਨੇ ਉਹ ਕਾਬਲੀਅਤ ਦੇਖੀ ਅਤੇ ਕਿਹਾ ਨਹੀਂ ਤੇਰੇ 'ਚ ਕਾਬਲੀਅਤ ਹੈ।
ਸੋ ਕਈ ਵਾਰੀ ਤੁਹਾਡੇ ਆਲੇ ਦੁਆਲੇ ਦੇ ਲੋਕ ਐਕਚੁਅਲੀ ਦੇ ਕੈਨ ਬਿਲਡ ਯੂ ਅਪ, ਔਰ ਉਹ ਇਹੋ ਜਿਹੀਆਂ ਤੁਹਾਡੇ ਮਾਈਲਸਟੋਨਸ ਦੇ ਵਿੱਚ ਤੁਹਾਡੀ ਮਦਦ ਕਰਦੇ ਹੈ ਕਿ ਸ਼ਾਇਦ ਤੁਸੀਂ ਉਹਨਾਂ ਮਾਈਲਸਟੋਨਸ ਤੱਕ ਪਹੁੰਚ ਹੀ ਨਹੀਂ ਸੀ ਸਕਣਾ। ਔਰ ਜਦੋਂ ਤੁਸੀਂ ਡਾਊਨ ਹੁੰਦੇ ਹੋ, ਵਿਚ ਆਈ ਵਾਜ਼, ਪਿਛਲੇ 2 ਸਾਲ ਬਹੁਤ ਮੁਸ਼ਕਿਲ ਰਹੇ ਨੇ, ਇਮੋਸ਼ਨਲੀ ਵੀ ਫਿਜ਼ੀਕਲੀ ਵੀ, ਉਹਨਾਂ ਮੂਮੈਂਟਸ ਦੇ ਵਿੱਚ ਆਈ ਵਾਜ਼ ਸਰਾਊਂਡਡ ਬਾਈ ਵੂਮਨ ਸਪੈਸ਼ਲੀ। ਇਹੋ ਜਿਹੀਆਂ ਕੁੜੀਆਂ ਤੇ ਇਹੋ ਜਿਹੀਆਂ ਔਰਤਾਂ ਜੋ ਮੈਨੂੰ ਕਈ ਵਾਰੀ ਜਾਣਦੀਆਂ ਵੀ ਨਹੀਂ ਸੀ ਹੁੰਦੀਆਂ ਨਾ, ਔਰ ਮੈਸੇਜ ਕਰਕੇ ਕਹਿੰਦੀਆਂ ਸੀ, what can we do? How can we help you? That's so heartwarming. And getting those DMs Instagram ਦੇ ਵਿੱਚ ਹੈ ਨਾ, ਜਾਂ phone calls from random people to say, are you okay? Sometimes that's all it takes. Yeah, totally. Sometimes that's all it takes. Has been incredibly empowering. ਤੇ ਮੈਂ ਸੱਚੀ ਕਈ ਵਾਰੀ ਨਾ, my heart is so full of gratitude ਕਿਉਂਕਿ ਇੱਕ community ਨੇ ਬਹੁਤ ਸਾਥ ਦਿੱਤਾ। ਹਾਂਜੀ। whether it's the business community ਜਾਂ ਜਿੰਨੇ ਵੀ ਲੋਕ ਨੇ ਜਦੋਂ ਵੀ ਮਿਲੇ ਨੇ, ਇੰਨੀ ਮੁਹੱਬਤ ਤੇ ਇੰਨਾ ਪਿਆਰ ਹਮੇਸ਼ਾ ਦਿੱਤਾ, ਔਰ ਹਮੇਸ਼ਾ ਇਹੀ ਕਿਹਾ ਸੀ ਤੇਰੇ ਨਾਲ ਤੇ ਦੱਸ ਤੈਨੂੰ ਕਿਹੜੀ ਚੀਜ਼ ਦੀ ਲੋੜ ਹੈ। ਔਰ ਹਾਲਾਂਕਿ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੈਨੂੰ ਸਿਰਫ ਪਿਆਰ ਦੀ ਲੋੜ ਹੈ, ਸਾਥ ਦੀ ਲੋੜ ਹੈ, ਬਟ ਫਿਰ ਵੀ ਉਹਨਾਂ ਦਾ ਇਹ ਕਹਿਣਾ ਤੁਹਾਡੇ ਵਾਸਤੇ ਬਹੁਤ ਮਾਇਨੇ ਰੱਖਦਾ ਹੈ। And it's also because, you know, you've done so much for the community as well, and it goes both ways. And I feel like ਜਿਹੜੇ ਲੋਕੀ ਸੁਣ ਵੀ ਰਹੇ ਆ, ਕਈ ਵਾਰੀ ਔਖਾ ਹੁੰਦਾ ਮਦਦ ਮੰਗਣਾ ਜਾਂ ਮਦਦ ਨਹੀਂ ਵੀ ਮੰਗਣਾ, just to tell somebody, hey, I'm going through a tough time. Of course. Especially, you know, South Asian or Punjabi women, ਉਹਨਾਂ ਵਿੱਚ ਇਹ ਕਈ ਵਾਰੀ ਚੀਜ਼ ਕੁੱਟ ਕੇ ਭਰੀ ਹੁੰਦੀ ਆ ਕਿ ਯੂ ਨੋ ਤੁਸੀਂ ਆਪਣਾ ਦਰਦ, ਆਪਾਂ ਆਪਣੀ ਮਾਵਾਂ ਨੂੰ ਦੇਖਿਆ ਕਿ ਉਹ ਆਪਣਾ ਦਰਦ ਲੁਕੋ ਕੇ ਜੋ ਵੀ ਉਹਨਾਂ ਦੀਆਂ ਰਿਸਪੋਂਸਿਬਿਲਿਟੀਜ਼ ਨੇ ਉਹ ਨਿਭਾਉਂਦੀਆਂ ਨੇ, ਰਾਈਟ? ਤੇ ਬਹੁਤ ਘੱਟ ਉਹ ਦੱਸਦੀਆਂ ਕਿ ਮੇਰਾ ਵੀ ਕੁਛ ਦੁਖਦਾ ਆ। ਚਲੋ ਬਿਮਾਰੀ ਤਾਂ ਉਹ ਲੁਕਾਉਂਦੀਆਂ ਨੇ, ਬਟ ਆਪਣਾ ਇਮੋਸ਼ਨਲ ਸਟੇਟ ਬਹੁਤ ਵਾਰੀ ਸਾਨੂੰ ਪਤਾ ਹੀ ਨਹੀਂ ਹੁੰਦਾ ਵੀ what our moms are going through, right? ਸਾਨੂੰ ਇਹ ਵੀ ਨਹੀਂ ਪਤਾ ਹੁੰਦਾ what are we going through. I think ਉਹ ਚੀਜ਼ inherited ਹੈ ਕਿਤੇ ਨਾ ਕਿਤੇ ਫੀਮੇਲਸ ਦੇ ਵਿੱਚ। ਤੁਸੀਂ ਆਈ ਥਿੰਕ ਥੋੜ੍ਹੀ ਦੇਰ ਪਹਿਲਾਂ ਇਸ ਚੀਜ਼ ਦਾ ਜ਼ਿਕਰ ਵੀ ਕੀਤਾ ਸੀ, ਕਿਉਂਕਿ ਅਸੀਂ ਇੰਨੇ ਬਿਜ਼ੀ ਹਾਂ ਬਾਕੀ ਸਾਰਿਆਂ ਦਾ ਖਿਆਲ ਰੱਖਣ ਦੇ ਵਿੱਚ ਕਿ ਕਿਤੇ ਨਾ ਕਿਤੇ ਆਪਾਂ ਪੌਜ਼ ਲੈਣਾ ਭੁੱਲ ਜਾਂਦੇ ਹਾਂ, ਆਪਣੇ ਆਪ ਨੂੰ ਪੁੱਛਣਾ ਭੁੱਲ ਜਾਂਦੇ ਹਾਂ ਕਿ ਤੂੰ ਠੀਕ ਹੈ, ਤੈਨੂੰ ਕਿਸ ਚੀਜ਼ ਦੀ ਲੋੜ ਹੈ, ਤੇਰੇ ਕੀ ਸੁਪਨੇ ਨੇ, ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਤੂੰ ਪੂਰੀਆਂ ਕਰਨਾ ਚਾਹੁੰਦੀ ਹੈ। ਉਹ ਬੱਚਿਆਂ ਵਾਸਤੇ ਸੁਪਨੇ ਨਹੀਂ, ਉਹ ਹਸਬੈਂਡ ਵਾਸਤੇ ਸੁਪਨੇ ਨਹੀਂ, ਉਹ ਮਾਂ ਬਾਪ ਵਾਸਤੇ ਸੁਪਨੇ ਨਹੀਂ, ਤੇਰੇ ਕੀ ਸੁਪਨੇ ਨੇ, ਤੇਰੀਆਂ ਕੀ ਇੱਛਾਵਾਂ ਨੇ। ਔਰ ਉਹ ਇੱਛਾਵਾਂ ਛੋਟੀਆਂ ਹੋ ਸਕਦੀਆਂ, ਵੱਡੀਆਂ ਹੋ ਸਕਦੀਆਂ, ਉਹ ਸੁਪਨੇ ਬਹੁਤ ਹੀ ਛੋਟੇ ਹੋ ਸਕਦੇ, ਸਿਰਫ ਯੂ ਨੋ ਕੁਝ ਪਲ ਵਾਸਤੇ ਇਕੱਲੇ ਰਹਿਣਾ ਵੀ ਕਿਸੇ ਦੀ ਖਾਹਿਸ਼ ਹੋ ਸਕਦੀ ਹੈ, ਕਈ ਵਾਰੀ ਉਹ ਖਾਹਿਸ਼ ਵੀ ਪੂਰੀ ਨਹੀਂ ਹੁੰਦੀ। 100%, ਹੈ ਨਾ। ਐਂਡ ਆਈ ਥਿੰਕ ਆਲਸੋ ਤੁਹਾਡੀ ਗੱਲਾਂ ਤੋਂ ਮੈਨੂੰ ਇੱਕ ਹੋਰ ਮੇਰੇ ਜ਼ਹਿਨ ਦੇ ਵਿੱਚ ਗੱਲ ਆ ਰਹੀ ਹੈ ਕਿ ਯੂ ਨੋ ਵੀ ਗਰੋ ਅਪ ਥਿੰਕਿੰਗ ਕਿ ਜਿਹੜੀ ਔਰਤ ਸਟਰੋਂਗ ਹੁੰਦੀ ਆ, she is somebody who is patient and bears everything. ਜੋ ਵੀ ਉਹਨਾਂ ਦੇ ਸਾਹਮਣੇ ਆਉਂਦਾ ਉਹ ਔਰਤ ਸਹਿ ਲੈਂਦੀ ਆ। ਪਰ ਜਿਉਂ-ਜਿਉਂ ਮੈਂ ਵੱਡੀ ਹੋ ਰਹੀ ਹਾਂ, ਮੈਨੂੰ ਇਹ ਅਹਿਸਾਸ ਹੋ ਰਿਹਾ ਕਿ strong women are also those women who do say no. Absolutely. Who take care of themselves. ਜੋ ਕਿ ਆਪਣਿਆਂ ਦੇ ਖਿਆਲ ਦੇ ਬਾਰੇ ਸੋਚਣ ਦੇ ਨਾਲ ਆਪਣੇ ਖਿਆਲ ਬਾਰੇ ਵੀ ਸੋਚਦੀਆਂ ਨੇ। ਐਂਡ ਬਹੁਤ ਵਾਰੀ ਸਾਨੂੰ ਘਰ ਦੇ ਵਿੱਚ ਇਹ ਐਗਜ਼ਾਮਪਲ ਨਹੀਂ ਦੇਖਣ ਨੂੰ ਮਿਲਦੀ ਜਾਂ ਘੱਟ ਦੇਖਣ ਨੂੰ ਮਿਲਦੀ ਆ। ਆਈ ਰੀਸੈਂਟਲੀ ਪੋਸਟਡ ਸਮਥਿੰਗ ਕਿ ਵੱਡੇ ਹੁੰਦਿਆਂ ਮੈਨੂੰ ਇਹੋ ਜਿਹੀਆਂ ਬਹੁਤ ਔਰਤਾਂ ਦੇਖਣ ਨੂੰ ਮਿਲੀਆਂ ਜੋ ਕਿ ਭੱਜ ਦੌੜ ਕਰਦੀਆਂ ਸੀ, ਹਸਲ ਕਰਦੀਆਂ ਸੀ, ਕਿਚਨ ਦੇ ਵਿੱਚ ਖੜੀਆਂ ਰਹਿੰਦੀਆਂ ਸੀ ਜਾਂ ਕੰਮਾਂ ਕਾਰਾਂ 'ਤੇ ਵੀ ਜਾਂਦੀਆਂ ਸੀ, ਘਰ ਸੰਭਾਲਦੀਆਂ ਸੀ, ਜੋਬ ਨੂੰ ਸੰਭਾਲਦੀਆਂ ਸੀ, ਪਰ ਮੈਂ ਕਦੇ ਵੀ ਰਿਲੈਕਸਡ ਵੂਮਨ ਨੂੰ ਨਹੀਂ ਦੇਖਿਆ, ਇੱਕ ਰਿਲੈਕਸਡ ਔਰਤ ਨੂੰ ਨਹੀਂ ਦੇਖਿਆ। ਤੇ ਉਹਦੇ ਵਿੱਚ ਵੀ ਸਟਰੈਂਥ ਆ, ਉਹਦੇ ਵਿੱਚ ਵੀ ਤਾਕਤ ਆ। ਦੈਟਸ ਸੋ ਟਰੂ। ਐਕਚੁਅਲੀ ਉਹਦੇ ਵਿੱਚ ਬਹੁਤ ਜ਼ਿਆਦਾ ਤਾਕਤ ਆ, ਔਰ ਉਹਦੀ ਵਜ੍ਹਾ ਇਹ ਹੈ ਕਿ ਜਿਹੜੀ ਗਿਲਟ ਹੈ ਨਾ, ਕਿਤੇ ਨਾ ਕਿਤੇ ਸਮਾਜ ਵੱਲੋਂ ਨਾ ਵੀ ਹੋਵੇ, ਸਾਡੇ ਅੰਦਰ ਉਹ ਇੰਨੀ ਡੂੰਘਾਈ ਦੇ ਨਾਲ ਦਬੀ ਹੋਈ ਆ ਉਹ ਗਿਲਟ ਕਿ ਜੇ ਅਸੀਂ ਕੁਛ ਨਹੀਂ ਕਰ ਰਹੇ, ਇਹਦਾ ਮਤਲਬ ਅਸੀਂ ਵੀ ਨਾਟ ਇਨਫ, ਰਾਈਟ? ਸੋ ਕਦੇ ਨਾ ਕਦੇ ਜਦੋਂ 2 ਪਲ ਵਾਸਤੇ ਤੁਸੀਂ ਬਹਿ ਵੀ ਜਾਂਦੇ ਹੋ ਤਾਂ ਤੁਹਾਨੂੰ ਐਂ ਲੱਗਣਾ ਸ਼ੁਰੂ ਹੋ ਜਾਂਦਾ ਵੀ ਨਹੀਂ, ਪਰ ਮੈਂ ਬੈਠੀ ਕਿਉਂ ਆ? ਮੈਂ ਆਪਣੇ ਨਾਨੀ ਨੂੰ ਕਦੇ ਬੈਠਿਆ ਨਹੀਂ ਦੇਖਿਆ। ਸ਼ੀ ਜਸਟ ਪਾਸਡ ਅਵੇ 2 weeks ago। ਤੇ ਉਹ ਹਮੇਸ਼ਾ ਉਹਨਾਂ ਨੇ ਭੱਜ ਦੌੜ ਕਰਦੇ ਰਹਿਣਾ, ਫੁੱਲ ਟਾਈਮ ਟੀਚਰ ਸੀ ਉਹ ਜੀ, ਔਰ ਸਾਰਿਆਂ ਯੂ ਨੋ ਘਰ ਦਾ ਖਾਣਾ ਵੀ ਬਣਾਉਣਾ, ਸਫਾਈਆਂ ਵੀ ਕਰਨੀਆਂ, ਔਰ ਉਹ ਚੀਜ਼ ਉਹ ਆਪਣੇ 80s ਤੱਕ ਕਰਦੇ ਰਹੇ। ਆਪਣੇ ਇੰਡੀਪੈਂਡੈਂਟਲੀ ਦੋਵੇਂ ਜਾਣੇ ਰਹਿੰਦੇ ਸੀ, ਨਾਨਾ ਨਾਨੀ ਜੀ, ਔਰ ਐਂਡ ਤੱਕ ਉਹ ਸਨੋ ਸ਼ਵਲਿੰਗ ਵੀ ਲੱਗੇ ਹੁੰਦੇ ਸੀ, ਪਿੱਛੇ ਗਾਰਡਨ ਹੈ ਜਿਹੜਾ ਉਹਨੂੰ ਵੀ ਮੇਨਟੇਨ ਕਰ ਰਹੇ ਹੁੰਦੇ ਸੀ, ਪਰ ਅੰਦਰ ਇੱਕ ਰੈਸਟਲੈਸਨੈਸ ਸੀ।
ਔਰ ਮੈਨੂੰ ਉਹ ਐਂ ਲੱਗਦਾ ਕਿ ਉਹ ਰੈਸਟਲੈਸਨੈਸ ਜਿਹੜੀ ਹੈ ਦਰਅਸਲ ਉਸ ਦੀ ਸ਼ੁਰੂਆਤ ਉਦੋਂ ਪਾਰਟੀਸ਼ਨ ਤੋਂ ਹੋਈ ਸੀ, ਕਿਉਂਕਿ ਤੁਸੀਂ ਸਭ ਤੋਂ ਵੱਡੇ ਬੱਚੇ ਸੀ, ਤੁਸੀਂ ਸਾਰਿਆਂ ਦਾ ਖਿਆਲ ਰੱਖਣਾ ਸੀ, ਤੁਹਾਡੇ ਮਦਰ ਨਹੀਂ ਸੀ, ਸੋ ਤੁਹਾਨੂੰ ਕਦੇ ਤੁਸੀਂ ਕੀ ਚਾਹੁੰਦੇ ਹੋ ਇਹ ਤਾਂ ਜਾਣਨ ਦਾ ਮੌਕਾ ਹੀ ਨਹੀਂ ਮਿਲਿਆ। ਤੁਸੀਂ ਪਹਿਲਾਂ ਭਰਾਵਾਂ ਦਾ ਖਿਆਲ ਰੱਖਿਆ, ਉਸ ਤੋਂ ਬਾਅਦ ਤੁਸੀਂ ਹਸਬੈਂਡ ਦਾ, ਬੱਚਿਆਂ ਦਾ ਖਿਆਲ ਰੱਖਿਆ, ਫਿਰ ਉਸ ਤੋਂ ਬਾਅਦ ਤੁਸੀਂ ਪੋਤੇ ਪੋਤੀਆਂ ਦਾ, ਦੋਤੇ ਦੋਤੀਆਂ ਦਾ ਖਿਆਲ ਰੱਖਿਆ। ਫਿਰ ਜਦੋਂ ਉਮਰ ਆਉਂਦੀ ਹੈ ਕਿ ਜਦੋਂ ਫਾਈਨਲੀ ਤੁਸੀਂ ਬਹਿ ਸਕਦੇ ਹੋ, ਤੁਹਾਨੂੰ ਆਦਤ ਹੀ ਨਹੀਂ ਹੁੰਦੀ ਬਹਿਣ ਦੀ। That's so true. ਅਸੀਂ used to ਹੋ ਜਾਂਦੇ ਹਾਂ, ਅਸੀਂ ਸੋਚਦੇ ਨੇ ਕਿ we're human beings, not human doings. ਅਸੀਂ ਹਮੇਸ਼ਾ we just want to do. So sometimes I think like, oh, I wish I was my mom's mom, so I could like give her maybe the things that she didn't get. Right. But ਮੈਂ ਇੱਕ ਨਾ quote ਪੜ੍ਹੀ ਸੀ ਕਿਤੇ, and I don't fully remember it, but it was like, our moms walked so we could run. Oh, beautiful. ਤੇ ਬਹੁਤ ਵਾਰੀ ਅਸੀਂ ਇੱਦਾਂ ਸੋਚਦੇ ਹਾਂ ਕਿ ਸਾਡੀਆਂ ਮਾਵਾਂ ਨੂੰ ਮੇਬੀ ਕਾਉਂਸਲਿੰਗ ਬਾਰੇ ਨਹੀਂ ਪਤਾ ਸੀ ਜਾਂ ਮੈਂਟਲ ਹੈਲਥ ਬਾਰੇ ਨਹੀਂ ਪਤਾ ਸੀ, ਪਰ ਉਹਨਾਂ ਨੇ ਜੋ ਕੁਝ ਜਰਿਆ ਜਾਂ ਜੋ ਕੁਝ ਦੇਖਿਆ, ਜੋ ਕੁਝ whatever they went through, ਉਸ ਦੇ ਕਾਰਨ ਹੀ ਅਸੀਂ ਹੁਣ ਇਸ ਸਥਿਤੀ ਦੇ ਵਿੱਚ ਹਾਂ ਕਿ we can look into these resources, you know? ਮੈਨੂੰ ਇਹ ਲੱਗਦਾ ਹੁੰਦਾ ਕਿ ਇੰਡਾਇਰੈਕਟਲੀ ਡਾਇਰੈਕਟਲੀ ਜਿਹੜੇ ਮੁਕਾਮ ਤੇ ਤੁਸੀਂ ਪਹੁੰਚਦੇ ਹੋ, ਜੋ ਖਾਬ ਤੁਹਾਡੇ ਪੂਰੇ ਹੋ ਰਹੇ ਨੇ, ਜੋ ਗੋਲਸ ਤੁਸੀਂ ਅਚੀਵ ਕਰ ਰਹੇ ਹੋ, ਉਹ ਕਿਤੇ ਨਾ ਕਿਤੇ ਤੁਹਾਡੇ ਪੇਰੈਂਟਸ ਦੇ ਅਨਫੁਲਫਿਲਡ ਡ੍ਰੀਮਸ ਤੇ ਗੋਲਸ ਸੀ, ਜੋ ਉਹ ਨਹੀਂ ਕਰ ਸਕੇ ਹਾਲਾਤਾਂ ਕਰਕੇ। ਤੇ ਤੁਸੀਂ ਹੁਣ ਉਹਨਾਂ ਓਪਰਚੁਨਿਟੀਜ਼ ਦਾ ਫਾਇਦਾ ਇਸ ਲਈ ਚੁੱਕ ਸਕ ਰਹੇ ਹੋ ਕਿਉਂਕਿ ਉਹ ਓਪਰਚੁਨਿਟੀਜ਼ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਦਿੱਤੀਆਂ ਨੇ, ਰਾਈਟ? ਸੋ ਉਹ ਜਨਰੇਸ਼ਨਲ ਜਿਹੜਾ ਗ੍ਰੈਟੀਟਿਊਡ ਹੈ ਉਹ ਬੜਾ ਜ਼ਰੂਰੀ ਹੈ ਕਿ ਅਸੀਂ ਇੱਥੇ ਤੱਕ ਪਹੁੰਚ ਹੀ ਨਹੀਂ ਸੀ ਸਕਣਾ ਜੇ ਸਾਡੇ ਪੇਰੈਂਟਸ ਨੇ, ਮੇਰੇ ਪੇਰੈਂਟਸ ਨੇ, ਮੇਰੇ ਫਾਦਰ ਨੇ ਮੈਨੂੰ ਰੇਜ਼ ਕੀਤਾ। ਮੇਰੇ ਮਦਰ ਬਹੁਤ ਬਿਮਾਰ ਸੀ ਨਿੱਕੇ ਹੁੰਦੇ, ਸੋ ਮੈਨੂੰ ਅਨਫੋਰਚੂਨੇਟਲੀ ਉਹ ਜਿਹੜੀ ਰਿਲੇਸ਼ਨਸ਼ਿਪ ਮਦਰ ਡਾਟਰ ਦੀ ਹੁੰਦੀ ਹੈ ਉਹ ਹੁਣ ਫਾਈਨਲੀ ਮਿਲੀ ਹੈ, ਪਰ ਉਸ ਤੋਂ ਪਹਿਲਾਂ ਵਾਸ ਮੀ ਐਂਡ ਡੈਡ ਮੋਸਟਲੀ। ਸੋ ਆਈ ਵਾਸ ਰੇਜ਼ਡ ਬਾਈ ਪ੍ਰੀਟੀ ਮਚ, ਆਈ ਆਲਵੇਜ਼ ਸੇ ਹੀ ਵਾਸ ਲਾਈਕ ਅ ਸਿੰਗਲ ਡੈਡ, ਹੈ ਨਾ? ਉਹ ਮੇਰਾ ਲੰਚ ਵੀ ਪੈਕ ਕਰਦੇ ਸੀ, ਸਾਨੂੰ ਤਿਆਰ ਵੀ ਕਰਦੇ ਸੀ, ਸਕੂਲ ਵੀ ਭੇਜਦੇ ਸੀ। ਜਿਹੜੇ ਕੰਮ ਆਮ ਤੌਰ 'ਤੇ ਜਦੋਂ ਮੇਰੇ ਪੀਰੀਅਡ ਸ਼ੁਰੂ ਹੋਏ ਅਤੇ ਪਾਪਾ ਪੈਡਸ ਲੈ ਕੇ ਆਏ, ਜਿਹੜੇ ਕੰਮ ਔਰਤਾਂ ਕਰਦੀਆਂ ਨੇ, ਮਦਰਸ ਕਰਦੀਆਂ ਨੇ, ਉਹ ਫਾਦਰ ਕਰ ਰਹੇ ਸੀ। ਸੋ ਮੈਂ ਕਦੇ ਵੀ ਨਾ ਫਰਕ ਨਹੀਂ ਦੇਖਿਆ ਘਰ ਦੇ ਵਿੱਚ ਮਰਦ ਔਰਤ ਦਾ, ਕਦੇ ਵੀ। ਮੇਰੇ ਨਾਨਾ ਜੀ ਨੇ, ਮੈਨੂੰ ਨਹੀਂ ਲੱਗਦਾ ਕਿ ਕਦੇ ਕਿਹਾ ਹੋਵੇ ਮੇਰੇ ਨਾਨੇ ਨੂੰ ਵੀ ਮੈਨੂੰ ਭੁੱਖ ਲੱਗੀ ਹੈ, ਮੈਨੂੰ ਖਾਣਾ ਦੇ ਦੇ, ਕਦੇ ਵੀ ਨਹੀਂ। ਤੂੰ ਕਿੱਥੇ ਚੱਲੀ ਹੈ ਜਾਂ ਕਿੱਥੋਂ ਆਈ ਹੈ? ਸੋ when you're raised with feminist men, you are meant for something else. ਉਹ ਤੁਹਾਨੂੰ empower ਕਰਦਾ ਹੈ। That's unheard of in like their generation, ਤੁਹਾਡੇ ਜਿਹੜੇ grandparents ਦੀ generation ਆ, parents ਦੀ generation ਆ, ਹੁਣ ਤਾਂ ਸਾਨੂੰ ਇਹੋ ਜਿਹੀਆਂ ਚੀਜ਼ਾਂ ਦੇਖਣ ਨੂੰ ਮਿਲ ਗਈਆਂ ਨੇ ਆਮ ਹੀ। But to have that equality back in the day, like they were ahead of their time. They were, absolutely. And I salute them. Yes. And ਜਦੋਂ recently ਮੇਰੇ grandparents ਦੀ death ਹੋਈ 3 ਮਹੀਨੇ ਦੇ ਅੰਦਰ, they were my second parents, ਹੈ ਨਾ? ਸੋ ਨਾਨਾ ਜੀ ਦੀ ਨਵੰਬਰ ਦੇ ਵਿੱਚ ਡੈਥ ਹੋਈ, 3 ਮਹੀਨੇ ਬਾਅਦ ਨਾਨੀ ਜੀ ਦੀ ਡੈਥ ਹੋਈ। ਤੇ ਮੈਂ ਜਦੋਂ ਨਾਨੀ ਜੀ ਦਾ ਭੋਗ ਪੈ ਰਿਹਾ ਸੀ ਤੇ ਮੈਂ ਉੱਥੇ ਬੈਠੀ ਸੋਚ ਰਹੀ ਸੀ ਐਕਚੁਅਲੀ, in fact that we're talking about it now, ਕਿ ਕਿੰਨੇ ਖੁਸ਼ਕਿਸਮਤ ਹਾਂ ਅਸੀਂ, ਮੈਂ ਤੇ ਮੇਰਾ ਬ੍ਰਦਰ, ਕਿ ਸਾਨੂੰ ਇਹੋ ਜਿਹੇ ਪਰਿਵਾਰ ਦੇ ਵਿੱਚ ਰੱਬ ਨੇ ਭੇਜਿਆ, ਜਿਸ ਪਰਿਵਾਰ ਨੇ ਤੁਹਾਨੂੰ ਇੰਨੀ ਹੱਲਾਸ਼ੇਰੀ ਅਤੇ ਇੰਨੀ ਇਨਕਰੇਜਮੈਂਟ ਸ਼ੁਰੂ ਤੋਂ ਦਿੱਤੀ ਹੈ। ਕਦੇ ਵੀ ਕਿਸੇ ਸੁਪਨੇ ਨੂੰ ਛੋਟਾ ਜਾਂ ਵੱਡਾ ਨਹੀਂ ਕਿਹਾ, ਕਦੇ ਸਾਨੂੰ ਆਪਣੇ ਆਪ ਨੂੰ ਸੈਲਫ ਡਾਊਟ ਨਹੀਂ ਕਰਵਾਇਆ। ਸਾਰੀਆਂ ਉਹ ਓਪਰਚੁਨਿਟੀਜ਼ ਦਿੱਤੀਆਂ ਜਿਹੜੀਆਂ ਉਹ ਦੇ ਸਕਦੇ ਸੀ, ਜੋ ਉਹਨਾਂ ਦੇ ਆਈ ਗੈਸ ਦੇ ਵਰ ਏਬਲ ਟੂ ਡੂ। ਸੋ ਵੈਰੀ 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 ਫੋਰਚੂਨੇਟ। ਮੈਨੂੰ ਕਦੇ ਨਹੀਂ, ਮੇਰੇ ਮੈਥ ਮੈਨੂੰ ਜਮਾਂ ਨਹੀਂ ਸੀ ਆਉਂਦਾ। ਨੈਨਾ ਆਈ ਵਾਸ ਸਟੱਡਿੰਗ ਇਨ ਇੰਡੀਆ ਅਤੇ ਮੈਂ ਪਾਪਾ ਨੂੰ ਪਤਾ ਸੀ ਮੈਨੂੰ ਮੈਥ ਜਮਾਂ ਨਹੀਂ ਆਉਂਦਾ। ਜਦੋਂ ਮੈਂ ਫਾਈਨਲੀ 10ਵੀਂ ਦੇ ਵਿੱਚ ਮੈਥ ਤੋਂ ਮੇਰਾ ਖਹਿੜਾ ਛੁੱਟਿਆ, ਪਾਪਾ ਕਹਿੰਦੇ ਪਿਕ ਵਟ ਐਵਰ ਯੂ ਵਾਂਟ, ਡੂ ਵਟ ਐਵਰ ਯੂ ਵਾਂਟ, because that's not what you're meant to do. You're meant to do something else. I'm curious, like what did you end up studying? Okay. Yes. Psychology, sociology, French, ਜਿਹੜੀਆਂ ਚੀਜ਼ਾਂ ਦੇ ਵਿੱਚ ਜ਼ਿਆਦਾ ਸਾਇੰਸ ਦੇ ਵਿੱਚ ਦਿਮਾਗ ਨਹੀਂ ਕਦੇ ਚੱਲਿਆ, ਮੈਥ 'ਚ ਨਹੀਂ ਕਦੇ ਚੱਲਿਆ। But when it comes to like declamations, debates and performing arts, that's what fulfilled my soul. ਔਰ ਇੱਕ ਕੁੜੀ ਵਾਸਤੇ ਨਾ ਸਿਰਫ ਪੇਰੈਂਟਸ ਦਾ ਇਹੀ ਕਹਿ ਦੇਣਾ ਕਿ ਸਾਨੂੰ ਤੇਰੇ ਤੇ ਭਰੋਸਾ ਹੈ, ਹਾਂਜੀ ਤੂੰ ਜੋ ਕਰਨਾ ਚਾਹੁੰਦੀ ਹੈ ਕਰ, ਅਸੀਂ ਤੇਰੇ ਨਾਲ ਆ, ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਆ। ਉਹ ਘਰ ਦੇ ਵਿੱਚ ਜਦੋਂ ਤੁਸੀਂ ਨਹੀਂ ਵਿਆਹੇ ਹੁੰਦੇ ਉਦੋਂ ਬਹੁਤ ਵੱਡੀ ਗੱਲ ਆ। ਇੱਕ ਇਹੋ ਜਿਹਾ ਪਾਰਟਨਰ ਦਾ ਮਿਲ ਜਾਣਾ ਜੋ ਤੁਹਾਨੂੰ ਆਈ ਗੈਸ ਹੀ ਲੈਟਸ ਯੂ ਬੀ
Yes. ਤੇ ਤੁਹਾਡੀ ਲਾਈਟ ਤੋਂ ਕਦੇ ਵੀ ਇਨਸਿਕਿਉਰ ਨਹੀਂ ਹੁੰਦਾ ਜਾਂ ਤੁਹਾਨੂੰ ਕਦੇ ਛੋਟਾ ਮਹਿਸੂਸ ਨਹੀਂ ਕਰਾਉਂਦਾ. That's a very important thing you're saying. Even like ਮੇਰੀ friends ਦੇ ਵਿੱਚ, friend circle ਦੇ ਵਿੱਚ, ਮੇਰੀਆਂ ਕਾਫੀ friends ਇਸ ਚੀਜ਼ ਨੂੰ feel ਕਰਦੀਆਂ ਨੇ ਕਿ when they're dating or when they're getting to know somebody, a lot of men ਉਹ ਥੋੜਾ ਜਿਹਾ insecure feel ਕਰਨ ਲੱਗ ਜਾਂਦੇ ਆ ਜਾਂ ਉਹਨਾਂ ਨੂੰ ਲੱਗਦਾ ਆ ਕਿ you know, why are you putting yourself out there so much? Because ਬਦਲਾਵ ਆ ਰਿਹਾ ਪਰ ਅਸੀਂ ਹੁਣ ਇੱਕ transition period ਦੇ ਵਿੱਚ ਆ, so ਬਦਲਾਵ ਪੂਰੀ ਤਰ੍ਹਾਂ ਆਇਆ ਨਹੀਂ ਹਲੇ. Right. And they're saying that it's so hard to find somebody who just, like you said, lets them be. ਔਰ ਇਹ ਬਦਲਾਅ ਪਤਾ ਕਿੱਦਾਂ ਆਏਗਾ? ਇਹ ਬਦਲਾਅ ਤਾਂ ਹੀ ਆਏਗਾ ਜੇ ਆਪਣੇ ਬੇਟਿਆਂ ਨੂੰ ਅਸੀਂ ਉਸ ਤਰ੍ਹਾਂ ਰੇਜ਼ ਕਰਾਂਗੇ. Yes. ਬੇਟੀਆਂ ਨੂੰ ਤਾਂ ਅਸੀਂ ਬਹੁਤ ਇੰਡੀਪੈਂਡੈਂਟ ਬਣਾ ਰਹੇ ਹਾਂ, ਬਹੁਤ ਜ਼ਿਆਦਾ, ਬਹੁਤ ਇੰਪਾਵਰ ਕਰ ਰਹੇ ਹਾਂ, ਓਪਰਚੁਨਿਟੀਜ਼ ਦੇ ਰਹੇ ਹਾਂ. ਉਹ ਤਬਦੀਲੀ ਬਹੁਤ ਹੱਦ ਤੱਕ ਆ ਚੁੱਕੀ ਹੈ. Yes. ਪਰ ਬਾਕੀ ਦੀ ਤਬਦੀਲੀ ਇਹ ਕੁੜੀਆਂ ਤਾਂ ਹੀ, ਮੇਰੀਆਂ ਇੰਨੀਆਂ ਫਰੈਂਡਸ ਅੱਜ ਸਿੰਗਲ ਨੇ. ਔਰ ਯੂ ਨੋ ਬਹੁਤ ਲਾਈਕ ਬਿਕਾਜ਼ ਦੇ ਆਰ ਸੋ ਹਾਈਲੀ ਐਜੂਕੇਟਿਡ, ਇੰਡੀਪੈਂਡੈਂਟ. ਹੁਣ ਉਹਨਾਂ ਦੇ ਬਰਾਬਰ ਦੇ ਮੁੰਡੇ ਲੱਭਣੇ ਜਾਂ ਜੋ ਮੁੰਡੇ ਜਿਵੇਂ ਤੁਸੀਂ ਕਿਹਾ ਆਰ ਓਕੇ ਵਿਦ ਦੇਅਰ ਲਾਈਟ. Yes. That's very difficult. Yeah. So ਇਹ ਤਾਂ ਹੀ ਹੋਣਾ ਜੇ ਅਸੀਂ ਆਪਣੇ ਮੁੰਡਿਆਂ ਨੂੰ ਇੰਨਾ ਜ਼ਿਆਦਾ ਕੌਨਫੀਡੈਂਟ ਤੇ ਸਿਕਿਉਰ ਬਣਾਵਾਂਗੇ ਕਿ ਉਹ ਕਿਸੇ ਔਰਤ ਦਾ ਸਕਸੈਸ ਉਹਨੂੰ ਡਾਵਾਂਡੋਲ ਨਹੀਂ ਕਰ ਸਕਦਾ. ਇਨਫੈਕਟ ਉਹ ਉਸਨੂੰ ਇੰਪਾਵਰ ਕਰੇ, ਉਸਨੂੰ ਪੁਸ਼ ਕਰੇ, ਉਸਨੂੰ ਇਨਕਰੇਜ ਕਰੇ. Yeah, and that's why I also feel like ਜਿੱਥੇ women empowerment ਦੀ ਗੱਲ ਹੁੰਦੀ ਆ, ਇਹ ਜਿਹੜੀ conversation ਹੈ ਸਿਰਫ ਔਰਤਾਂ ਤੱਕ ਨਹੀਂ ਸੀਮਤ ਰਹਿਣੀ ਚਾਹੀਦੀ. And why don't you like talk a little bit about what you think men can do? ਜਿਹੜੇ ਸਾਡੇ fathers ਨੇ, brothers ਨੇ, co-workers in the spaces we show up in every day, ਉਹ ਕਿਵੇਂ ਆਪਣੇ allies ਬਣ ਸਕਦੇ, ਆਪਣੇ friends ਬਣ ਸਕਦੇ, ਕਿਵੇਂ support ਕਰ ਸਕਦੇ ਆ? I think letting them be is very important. Yes. Respect is very important. Indirectly ਕਿਤੇ ਨਾ ਕਿਤੇ ਨਾ ਜਿਹੜਾ patriarchy ਹੈਗੀ ਹੈ ਉਹ ਆਪਣੇ ਘਰਾਂ ਦੇ ਵਿੱਚ ਹੈ. ਸੋ ਕਿਤੇ ਨਾ ਕਿਤੇ ਉਹ ਇਨਡਾਇਰੈਕਟਲੀ ਹੁਣ ਆਪਣੇ ਕੰਮਾਂ ਦੇ ਵਿੱਚ, ਕੰਮ ਦੀਆਂ ਥਾਵਾਂ ਤੇ ਵੀ ਨਜ਼ਰ ਆਉਣੀ ਸ਼ੁਰੂ ਹੋ ਗਈ ਹੈ. ਇਹ ਉਹਨਾਂ ਮੁੰਡਿਆਂ ਦੀ ਜਾਂ ਬੰਦਿਆਂ ਦੀ ਗਲਤੀ ਨਹੀਂ ਹੈ. ਇਟਸ ਜਸਟ ਹਾਊ ਦੇ ਆਰ ਰੇਜ਼ਡ. ਉਹਨਾਂ ਨੇ ਦੇਖਿਆ ਹੈ ਕਿ ਉਹਨਾਂ ਦੀਆਂ ਮਾਵਾਂ ਨੇ ਉਹਨਾਂ ਨੂੰ ਜ਼ਿਆਦਾ ਪ੍ਰਾਇੋਰਟੀ ਦਿੱਤੀ ਹੈ ਤੇ ਉਹਨਾਂ ਦੀਆਂ ਭੈਣਾਂ ਨੂੰ ਘੱਟ ਦਿੱਤੀ ਹੈ, ਹਨਾ. ਤੇ ਫਾਦਰਸ ਨੇ ਹਮੇਸ਼ਾ ਮੁੰਡੇ ਨੂੰ ਜ਼ਿਆਦਾ ਚੀਜ਼ਾਂ ਕਰਨ ਦੀ ਇਜਾਜ਼ਤ ਦਿੱਤੀ ਹੈ, ਉਹਨਾਂ ਨੂੰ ਸ਼ਾਇਦ ਘੱਟ ਦਿੱਤੀ ਹੈ. Oh yeah, like even my friends ਅਸੀਂ joke around ਕਰਦੇ ਹੁੰਦੇ ਆ ਕਿ ਜੇ you know ਕੁੜੀ 10 ਵਜੇ ਸਵੇਰੇ ਉੱਠ ਕੇ ਆਵੇ, it's always like ਆ ਜਾ ਛੇਤੀ ਕੰਮ ਕਰਨਾ ਸ਼ੁਰੂ ਕਰੀਏ. ਤੇ ਮੁੰਡਾ ਦੁਪਹਿਰੇ 1-2 ਵਜੇ ਉੱਠ ਕੇ ਆਵੇ, it was like ਆ ਗਿਆ ਮੇਰਾ ਰਾਜਾ ਪੁੱਤ ਉੱਠ ਕੇ. ਸੋ ਹੁਣ ਜੀ small thing, it's a very small thing but it's a very important thing, right? ਹੁਣ ਉਹੀ ਮੁੰਡੇ ਜਦੋਂ ਹੁਣ ਵਰਕ ਪਲੇਸਿਸ ਦੇ ਵਿੱਚ ਨੇ, ਕੰਮ ਦੀਆਂ ਥਾਵਾਂ ਤੇ ਨੇ, ਜਾਂ ਉਹਨਾਂ ਦਾ ਵਿਆਹ ਹੋ ਰਿਹਾ ਹੈ ਤੇ ਆਪਣੀ ਯੂ ਨੋ ਵਾਈਫ ਦੇ ਨਾਲ ਨੇ, ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਦਾ ਨਜ਼ਰੀਆ ਜਿਹੜਾ ਹੈ ਆਲਰੇਡੀ ਇੰਨਾ ਜ਼ਿਆਦਾ ਉਹ ਆਟੋ ਟਿਊਨ ਹੋ ਚੁੱਕਾ ਹੈ ਕਿ ਹੁਣ ਤਾਂ ਉਹਨਾਂ ਨੇ ਉਹ ਆਟੋਮੇਟਿਡ ਮੋਡ 'ਚ ਹੈ ਕਿ ਉਹਨਾਂ ਨੂੰ ਇੱਕੋ ਹੀ ਤਰੀਕਾ ਆਉਂਦਾ ਔਰਤਾਂ ਨੂੰ ਟਰੀਟ ਕਰਨ ਦਾ. ਉਹਨਾਂ ਨੂੰ ਇੱਕੋ ਹੀ ਤਰੀਕਾ ਪਤਾ ਹੈ, ਉਹਨਾਂ ਨੂੰ ਇਹ ਪਤਾ ਹੀ ਨਹੀਂ ਕਿ there is another way. Any secure, confident person, ਭਾਵੇਂ ਔਰਤ ਹੈ ਜਾਂ ਮਰਦ ਹੈ, ਉਹ ਕਦੇ ਵੀ ਕਿਸੇ ਹੋਰ ਇਨਸਾਨ ਤੋਂ ਇਨਸਿਕਿਉਰ ਨਹੀਂ ਹੋਵੇਗਾ. If you're confident enough and if you're secure enough, letting them be. ਸਿਰਫ ਇਸ ਲਈ ਨਹੀਂ ਕਿ ਤੁਸੀਂ ਇੱਕ ਬਾਕਸ ਜਿਹੜਾ ਉਹ ਟਿਕ ਕਰਨਾ ਹੈ ਕਿ ਤੁਹਾਡੀ ਕਾਰਪੋਰੇਸ਼ਨ ਦੇ ਵਿੱਚ ਡਾਇਵਰਸਿਟੀ ਦਿਖਾਉਣੀ ਹੈ, ਔਰਤਾਂ ਦਿਖਾਉਣੀਆਂ ਨੇ, ਆ ਕੋਟਾ ਜੀ ਅਸੀਂ ਪੂਰਾ ਕਰਨਾ. ਆ ਦੇਖ ਲਓ ਜੀ ਸਾਡੇ ਟੇਬਲ ਤੇ 2 ਔਰਤਾਂ ਬੈਠੀਆਂ ਨੇ, ਪਰ ਉਹਨਾਂ ਔਰਤਾਂ ਨੂੰ ਬੋਲਣ ਦੀ ਇਜਾਜ਼ਤ ਨਹੀਂ ਹੈ. ਅਲਟੀਮੇਟਲੀ ਜੇ ਤੁਸੀਂ ਐਡਵਾਈਸ ਲੈਣਾ ਤਾਂ ਤੁਸੀਂ ਆਪਣੇ ਬੋਰਡਰੂਮ ਦੇ ਵਿੱਚ ਐਡਵਾਈਸ ਜਿਹੜਾ ਹੈ ਉਹ ਆਦਮੀਆਂ ਤੋਂ ਹੀ ਲੈਣਾ. ਔਰ ਕਈ ਵਾਰੀ ਇਹ ਹੋ ਚੁੱਕਾ ਹੈ, ਆਈ ਬੀਨ ਇਨ ਪਲੇਸਿਸ ਵੇਅਰ ਤੁਸੀਂ ਕੋਈ ਸੁਜੈਸ਼ਨ ਦਿੱਤਾ, ਕੋਈ ਐਡਵਾਈਸ ਦਿੱਤਾ, ਕੋਈ ਯੂ ਗੇਵ ਐਨੀ ਇਨਪੁਟ, ਤਾਂ ਉਹ ਇਨਪੁਟ ਨੂੰ ਕੰਪਲੀਟਲੀ ਨਕਾਰ ਦਿੱਤਾ ਗਿਆ, ਰਾਈਟ? ਬਟ 2 ਹਫ਼ਤੇ ਬਾਅਦ ਕਿਸੇ ਹੋਰ ਮੇਲ ਨੇ ਉਹੀ ਚੀਜ਼ ਕਹੀ ਤੇ ਆਲ ਆਫ ਅ ਸਡਨ ਉਸਨੂੰ ਐਕਸੈਪਟ ਕਰ ਲਿਆ ਗਿਆ, ਰਾਈਟ? ਸੋ ਇਹੋ ਜਿਹੀਆਂ ਚੀਜ਼ਾਂ ਆਈ ਥਿੰਕ ਆਪਣੇ ਆਪ ਤੇ ਥੋੜ੍ਹਾ ਜਿਹਾ ਨਜ਼ਰ ਪਾਉਣ ਦੀ ਲੋੜ ਹੈ, ਆਪਣੇ ਬਿਹੇਵੀਅਰ 'ਤੇ. ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਅਸੀਂ ਬਹੁਤੀਆਂ ਚੀਜ਼ਾਂ ਨਹੀਂ ਚਾਹੁੰਦੇ, ਸਿਰਫ ਇਹੀ ਕਹਿ ਦੇਣਾ ਨਾ ਕਿ ਮੈਂ ਤੈਨੂੰ ਸੁਣਨਾ ਚਾਹੁੰਦਾ. I want to know what you have to say. Exactly. And not just pretend, but actually listen.
100%. Yeah. I have a small story. ਜਦੋਂ ਮੈਂ ਨਿੱਕੀ ਹੁੰਦੀ ਸੀ ਨਾ ਅਸੀਂ ਘਰੇ ਨਾ ਲਾਈਟ ਬਲਬਸ ਚੇਂਜ ਕਰ ਰਹੇ ਸੀਗੇ ਲਾਈਕ ਇਨ ਅ ਸ਼ੈਂਡਲੀਅਰ or something and ਮੈਂ ਤਾਂ ਐਲੀਮੈਂਟਰੀ ਸਕੂਲ ਵਿੱਚ ਸੀਗੀ ਮੰਮੀ ਡੈਡੀ ਉੱਥੇ ਖੜੇ ਗੱਲ ਕਰ ਰਹੇ ਸੀ ਤੇ ਉਹਨਾਂ ਨੇ ਨਾ I don't know anything about light bulbs ਪਰ ਉਹਨਾਂ ਨੇ ਮੁੜ ਕੇ ਮੈਨੂੰ ਮੇਰਾ ਨਜ਼ਰੀਆ ਪੁੱਛਿਆ ਕਿ ਨਾ what do you think ਵੀ ਕਿਹੜਾ ਬਲਬ ਲਾਉਣਾ ਚਾਹੀਦਾ Now in hindsight ਮੈਂ ਸੋਚਦੀ ਹਾਂ ਕਿ ਸ਼ਾਇਦ ਉਹਨਾਂ ਨੇ ਮੇਰਾ ਨਜ਼ਰੀਆ ਸੁਣ ਕੇ ਥੋੜੀ ਨਾ ਲਾਈਟ ਬਲਬ ਲਾਉਣਾ ਹੋਊਗਾ but they made me feel like my feelings were valid ਕਿ ਮੇਰਾ perspective ਵੀ ਜ਼ਰੂਰੀ ਆ ਤੇ ਜੇ ਅਸੀਂ ਆਪਣੀਆਂ daughters ਨੂੰ and ਅਸੀਂ ਆਪਣੇ sons ਨੂੰ ਏਦਾਂ ਵੱਡੇ ਕਰਦੇ ਹਾਂ what a beautiful world it would be. Oh, it would be amazing. It would be absolutely amazing. I'm trying. ਮੇਰੇ ਕੋਲ ਬੇਟਾ ਹੈ ਬੇਟੀ ਹੈ ਜੀ ਤੇ ਮੇਰੀ ਕੋਸ਼ਿਸ਼ ਤਾਂ ਇਹੀ ਹੈ ਕਿ ਉਹ ਕੀਤਾ ਜਾਵੇ ਪਰ I think ਤੁਸੀਂ ਉਹ ਚੀਜ਼ਾਂ ਨਾ ਸੁਣਾ ਕੇ ਨਹੀਂ ਕਰ ਸਕਦੇ ਨਾ ਹੀ ਉਹਨਾਂ ਨੇ ਸੁਣਨੀਆਂ ਨੇ ਜੇ ਸੁਣਨੀਆਂ ਵੀ ਨੇ ਤਾਂ ਭੁੱਲ ਜਾਣੀਆਂ ਨੇ ਪਰ ਜੋ ਚੀਜ਼ਾਂ ਉਹਨਾਂ ਨੇ ਘਰ ਦੇ ਵਿੱਚ ਦੇਖਣੀਆਂ ਨੇ ਉਹ ਚੀਜ਼ਾਂ ਤੁਹਾਡੇ ਜ਼ਿਹਨ 'ਚ ਰਹਿ ਜਾਂਦੀਆਂ ਮੇਰੇ ਜ਼ਿਹਨ ਦੇ ਵਿੱਚ ਉਹ ਛਾਪ ਹੈ ਜੋ ਜਿੱਦਾਂ ਮੇਰੇ ਨਾਨਾ ਜੀ ਨੇ ਮੇਰੇ ਨਾਨੀ ਨੂੰ ਟਰੀਟ ਕੀਤਾ ਜਿੱਦਾਂ ਮੇਰੇ ਫਾਦਰ ਨੇ ਉਹ ਚੀਜ਼ਾਂ ਕੀਤੀਆਂ ਜੋ ਘਰ ਦੇ ਵਿੱਚ ਇੱਕ ਔਰਤ ਕਰਦੀ ਹੈ ਜਦੋਂ ਲੋੜ ਸੀ ਕਿਉਂਕਿ ਜੇ ਆਪੋਜ਼ਿਟ ਹੁੰਦਾ ਜੇ ਮਮਾ ਦੀ ਜਗ੍ਹਾ ਪਾਪਾ ਬਿਮਾਰ ਹੁੰਦੇ ਤਾਂ ਮਮਾ ਵੀ ਤਾਂ ਉਹੀ ਕਰ ਰਹੇ ਹੁੰਦੇ ਰਾਈਟ ਸੋ ਇੱਥੇ ਮਮਾ ਬਿਮਾਰ ਸੀ ਸੋ ਇੰਨੇ ਸਾਲ ਬੱਚਿਆਂ ਨੂੰ ਰੇਜ਼ ਕਰਨ ਦੀ ਜ਼ਿੰਮੇਵਾਰੀ ਪਾਪਾ ਤੇ ਸੀ ਔਰ ਉਹਨਾਂ ਨੇ ਬੜੀ ਖੂਬਸੂਰਤੀ ਦੇ ਨਾਲ ਮੁਸਕਰਾਹਟ ਦੇ ਨਾਲ ਉਹ ਕੀਤੀ ਬਿਨਾਂ ਕਿਸੇ ਕੰਪਲੇਨ ਦੇ ਘਰ ਦੇ ਵਿੱਚ ਜਦੋਂ ਮੈਂ ਕੰਮ ਤੇ ਲੇਟ ਹਾਂ ਤਾਂ ਹਸਬੈਂਡ ਬੱਚਿਆਂ ਵਾਸਤੇ ਖਾਣਾ ਬਣਾ ਰਹੇ ਹੁੰਦੇ ਆ ਐਂਡ ਦੈਟਸ ਐਬਸੋਲੂਟਲੀ ਓਕੇ ਇਫ ਆਈ ਹੈਡ ਅ ਲੇਟ ਨਾਈਟ ਜੇ ਮੇਰੀ ਕੋਈ ਸ਼ੂਟ ਚੱਲ ਰਹੀ ਹੈ ਤੇ ਮੈਂ ਰਾਤ ਨੂੰ ਕੰਮ ਕਰ ਰਹੀ ਹਾਂ ਮੈਂ ਸਵੇਰ ਨਹੀਂ ਉੱਠ ਰਹੀ ਟਾਈਮ ਸਿਰ ਮਾਈ ਹਸਬੈਂਡਸ ਮੇਕਿੰਗ ਦ ਲੰਚਸ ਸੋ ਆਹ ਸਾਰੀਆਂ ਚੀਜ਼ਾਂ ਬੱਚੇ ਦੇਖ ਰਹੇ ਨੇ ਔਰ ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਬਟ ਆਈ ਰੀਅਲੀ ਥਿੰਕ ਕਿ ਇਹ ਬਹੁਤ ਅਸਰ ਕਰਦੀਆਂ ਨੇ ਤੁਹਾਡੇ ਜ਼ਿਹਨ ਤੇ 100% and ਇਸ ਲਈ ਆਈ ਥਿੰਕ ਜਿੱਥੇ ਤੁਸੀਂ ਗੱਲ ਕਰ ਰਹੇ ਸੀ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀ ਲਰਨਿੰਗ ਮਾਈਂਡਸੈਟ ਦੀ ਕਿ ਸਾਨੂੰ ਇਹ ਚੀਜ਼ਾਂ ਸਿੱਖਣੀਆਂ ਚਾਹੀਦੀਆਂ ਆਈ ਥਿੰਕ ਲਰਨਿੰਗ ਮਾਈਂਡਸੈਟ ਦੇ ਨਾਲ ਨਾਲ ਇੱਕ ਅਨਲਰਨਿੰਗ ਮਾਈਂਡਸੈਟ ਹੋਣਾ ਵੀ ਜ਼ਰੂਰੀ ਆ ਕਿ ਸ਼ਾਇਦ ਅਸੀਂ ਜਿਹੜੀਆਂ ਚੀਜ਼ਾਂ ਨਹੀਂ ਦੇਖੀਆਂ ਤੇ ਨਾ ਦੇਖਣ ਦੇ ਕਾਰਨ ਅਸੀਂ ਜੋ ਸਿੱਖਿਆ ਆ ਉਸ ਨੂੰ ਅਸੀਂ ਦੇਖ ਕੇ ਸੋਚ ਸਕੀਏ ਕਿ ਆਈ ਨੀਡ ਟੂ ਅਨਲਰਨ ਦਿਸ ਦੇयर ਇਜ਼ ਅ ਬੈਟਰ ਵੇ ਬਹੁਤ ਔਖਾ ਅਨਲਰਨਿੰਗ ਇਜ਼ ਪ੍ਰੋਬਬਲੀ ਦ ਹਾਰਡੈਸਟ ਥਿੰਗ ਯੈਸ ਕਿਉਂਕਿ ਆਦਤਾਂ ਪਈਆਂ ਹੋਈਆਂ ਨੇ ਸਾਡੀਆਂ ਜਿਹੜੀਆਂ ਕਦਰਾਂ ਕੀਮਤਾਂ ਨੇ ਜੋ ਕੁਛ ਅਸੀਂ ਦੇਖਦੇ ਆਏ ਹਾਂ ਉਹਦੇ ਤੇ ਆਧਾਰਿਤ ਹੈ ਆਲ ਆਫ ਅ ਸਡਨ ਤੁਹਾਨੂੰ ਕੋਈ ਆ ਕੇ ਕਹਿੰਦਾ ਹੈ ਕਿ ਤੁਸੀਂ ਆਹ ਚੀਜ਼ ਗਲਤ ਕਰਦੇ ਆਏ ਹੋ ਪਿਛਲੇ 20 ਸਾਲਾਂ ਤੋਂ ਏਦਾਂ ਨਹੀਂ ਕਰੀਦੀ ਏਦਾਂ ਕਰੀਦੀ ਹੈ ਇਟ ਟੇਕਸ ਅ ਵੈਰੀ ਬਿਗ ਪਰਸਨ ਅ ਬਿਗ ਹਾਰਟਡ ਪਰਸਨ ਟੂ ਸੇ ਐਕਚੁਅਲੀ ਵੇਟ ਅ ਮਿਨਟ ਲੈਟ ਮੀ ਪੌਜ਼ ਐਂਡ ਸੀ ਜਸਟ ਬਿਕੋਜ਼ ਉਹ ਚੀਜ਼ ਤੁਸੀਂ ਪਿਛਲੇ 20 ਸਾਲਾਂ ਤੋਂ ਕਰਦੇ ਆਏ ਹੋ ਇਹਦਾ ਮਤਲਬ ਇਹ ਨਹੀਂ ਕਿ ਉਹ ਚੀਜ਼ ਠੀਕ ਹੈ ਸੋ ਆਪਣੇ ਆਪ ਨੂੰ ਆਈ ਥਿੰਕ ਬਦਲਦੇ ਰਹਿਣਾ ਸਮੇਂ ਦੇ ਮੁਤਾਬਕ ਢਾਲਦੇ ਰਹਿਣਾ ਆਪਣੇ ਆਲੇ ਦੁਆਲੇ ਦੇ ਮੁਤਾਬਕ growth ਤਾਂ ਹੀ ਹੋਣੀ ਹੈ ਜੇ growth ਨਹੀਂ ਹੈ ਤਾਂ ਫਿਰ boring ਹੋ ਜਾਣੀ ਹੈ life I feel boring ਹੋ ਜਾਵੇ exactly it spices things up makes it fun keep learning I think I always say that keep learning love it Tarannum ji thank you so much for joining us today ਬਹੁਤ ਹੀ ਰੂਹ ਨੂੰ ਖੁਸ਼ੀ ਮਿਲੀ ਤੁਹਾਡੇ ਨਾਲ ਗੱਲ ਕਰਕੇ it's an absolute pleasure Naina honestly ਮੈਨੂੰ Red FM ਤੇ ਆ ਕੇ ਨਾ ਹਮੇਸ਼ਾ ਲੱਗਦਾ ਮੈਂ ਵਾਪਸ ਘਰ ਆ ਗਈ ਹਾਂ thank you Tarannum ji thank you so much